साजन लोको प्रेजेंट। आपका नीति का नहीं है कि पहले सरस्वती देवी सरस्वती माता है एक गाने भी चली है जो एक जवान देते बहंगी है ना उन्होंने कविता के गीत बन आए कविता जुड़ती है जब तक कवि की जबान से सरस्वती न बैठती बैठती इन्ना चेर गल स्वाद नहीं आता ना वो कोई कुछ बने पहला आप माता ब्रह्म सुता ब्रह्मा की लक्की है ना सरस्वती वो भी आप स्तुति करके फिर आप शाह दूर का प्रसंग प्रेमना जिस तरह भी चल बाले बोलना वो छोटे छोटे करके आप प्रेमना ही कम करा चल भी जाना बोल दो रस कविता विच भर दिया बख्शो भरम ज्ञान माता मेरे किले लुदे हुदे फिर ऐसा साफ कर जो हमारा हृदय मेरी बुद्धि ओ कारो मेरी बुद्धि खिलेरी ना रोल दे वाग नदी का वदा खजाना खोल दे बुलबुला पपीए बोले दे कबूतर कैनंदी मदम कौमंदी दे सुतर कोर सच कोर ओ सारे सच कोर मोरे द्वारे बोल दे वाग नदी का वदा खजाना खोल दे मैंने खुशी जान दा बनाई काफी है तू बनाई काफी है ऐसे साफ करके बनाई काफी है जान के बचन ऐसे अनमोल दे वाग नदी का वदा खजाना खोल दे पंजे विष मार दे अंदर अभी है गल्लाया के ऐसिया फोरन गबी जान की बचन ऐसे अनमोल दे वाग नदी का वदा खजाना खोल दे दुख रूपी व्याधिया तमाम हर दे ओ तमाम हर दे आव दे भगत नू अमर कर दे स्वाति बूंद अमीर दे जे डोल दे वाग नदी का वदा खजाना खोल दे मैं जा मैं किरत दी कड़ाही गड के छंदा दी वखा दे मठियाई कट के मैल खैले अंदर रोसा भी चंगोल दे वाग नदी का वदा खजाना खोल दे भेड़िया बुलावा मैं बरीक सेबियां संगतानू खावा ताजिया जलेबियां दे हमारे च मदानी कोल दे ओ मदानी कोल दे वाग नदी का वदा खजाना खोल दे संगतां दा मन लग जे कहानी च ऐसा रस भर दे सुंदर बाणी चाहे कंधा नू मसत तू कंधे ते तोल दे कंधे ते तोल दे वाग नदी का वदा खजाना खोल दे वाग नदी वाकां तो नट माने चंचल जो वाक है बाणी चंचल कर दी वाक नदी काव का खजाना खोल दे कविता का खजाना ही खोल दे साडे वास्ते क्यों बुलबुला पपीहे बोल दे कबूतर बुलबुला पपीहे बोल दे कबूतर कैम की मध्यम कौम जी दे सूत्र है संगता का मन लग जे कहानी च है ऐसा रस भर दे सुंदर बाणी च है पर छंदा नू मस्त तू कंडे ते तोल दे वाक नदी काव का खजाना खोल दे उधले पासे मुसलमान तकरीबा कहिंदा कि पहले जमीन बननी चाहिए उस थ्योरी की लावनता बननी चाहिए उन्हें कहते ना जमीन थले फार्मूला जी चीज है जिदा फार्मूला अहंकार हो तो पहले वो दस दिया कि शाह जनेज राजा उस बगदाद शहर का शहर का नाम बगदाद है उतों ही गौसपाद पीर जी हुए जिन्हें गद्दी बगदाद शहर च बड़े बड़े पीर हुए और शाह जनेज राजा भी बगदाद शहर का है ये पीर जी भी बगदाद शहर का ही है बाकी उस शहर की लावनता करके वह बादशाह की लावनता करके एक हफ्ता थोड़ा दस दें कि इस तरह का बादशाह जी शाह जनेज राजा बगदाद शहर का कविता उसकी करके दसदा देखा वा ला कैसे लगन बगन गन सोच के
रखदा हूं मादा कविता रचू दमूद दी शहर जान बगदा सुन लो सरुत पर संग प्रेम नावा विचे ही करा दे अंगे जंग प्रेम नावा मन दान डर किस हर घर दा शाज निज राजा बगदाद शहर दा लपट सुगंधिया दी मारे महला चो आजी मारे महला चो दूर दूर पेंदे चमकारे महला चो खांदा सी शर्म सूरज तो पैर दा शाज निज राजा बगदाद शहर दा बाग दे विचाले कोठियां सी बनियां रहे सी चमक हीरे मोती मणियां उठे जाके बादशाह हो मैं ठहर दा शाज निज राजा बगदाद शहर दा आंदा सी सोआ दे ऐसे ठंडे नीर दा ऐसे ठंडे नीर दा उथों का जन्म गौस पाक पीर दा सलूक नारे शम वैर शाज निज राजा बगदाद शहर दाजे कोई लड़न लड़ाका खासा सी उस वेले फिर वट दान पासा सी देवदासी फौजा नू हुकम कर दुकम कर द शाज निज राजा बगदाद शहर दा हर वेले कीती गलना पलावे चित चो उस वेले पैर कड दाना खित चो बगदाद शहर दा जानू पाल जी पर जानू पाल जी दर देसी नेड़े नेड़े दे पुपाल जी बारह बजे पैंदा सी तड़ाका फैर दा शाज निज राजा बगदाद शहर दा हंसा सी नाम ओदी अरदंगी सी राजे दे परे मंदे अंदर रंगी सी कर दी दर्श ना पुरश गैर दा ओ पुरश गैर दा शाज निज राजा बगदाद शहर दा छोटी जी उम्र विच बड़ी सूद सी कोई पुत्र जी दा नां दहूद सी मस्ता सना ता छंद कैसी लहर दा छंद कैसी लहर दा शाज निज राजा बगदाद शहर दा लपट सुगंधिया दी मारे महलां चो दूर दूर पैंदे चमकारे महलां चो ओ खांदा सी शर्म सूरज दोपहर दा इन्ना स्वर्ण लग्या सी बादशाह दी महला नूं कि दोपहर दा जिहड़ा सूरज सी तपाए मान लो कि लाल हुंदा ना ओ वी अगे शर्म खांदा सी बाग दे विचाले कोठियां सी बणियां रहे सी चमक हीरे मोती मणियां उत्थे जाके बादशाह रोजाना ठहरदा शाज नेज राजा बगदाद शहर दा आउंदा सी स्वाद ऐसे ठंडे नीर दा ਉਥੋਂ ਦਾ ਜਨਮ ਗੌਸ ਪਾਕ ਪੀਰ ਦਾ ਪਰ ਲੋਕਾਂ ਦਾ ਸਲੂਕ ਨਾ ਰੇਸ਼ਮ ਵੈਰ ਦਾ ਜਿੱਥੇ ਸੰਪਤੀ ਹੈ ਜਹਾਂ ਸੰਪਤੀ ਤਹਾਂ ਵਸਤੂ ਨਾਨਾ ਜਹਾਂ ਕਮਤੀ ਤਾਂ ਬਿਵਕ ਨਿਧਾਨਾ ਜਿੱਥੇ ਸੰਪਤੀ ਹੈ ਉੱਥੇ ਸਾਰੀਆਂ ਜਿੱਥੇ ਸੋਰਾ ਸਾਰੀਆਂ ਭੂਤੀਆਂ ਆ ਜਾਂਦੀਆਂ ਜਿੱਥੇ ਕਮਤੀ ਹੈ ਲੜਾਈ ਹੈ ਉੱਥੋਂ ਸਾਰੇ ਦੇਵ ਤੇ ਭੂਤੀਆਂ ਚਲੀਆਂ ਜਾਂਦੀਆਂ ਬਾਦਸ਼ਾਹ ਬਾਗ ਦੇ ਵਿੱਚ ਜਾ ਕੇ ਬੜੀਆਂ ਕੋਠੀਆਂ ਬਣੀਆਂ ਬੜਾ ਸੁੰਦਰ ਬਾਗ ਹੈ प्रेम नाल रहा परजा नू पाल जी डरदे सी नेड़े नेड़े दे भोपाल जी पर बारह बजे पैंदा सी तनाका फैरदा शाज नेज राजा बगदाद शहर दा हंसा सी नाम ओदी अरदंगी सी राजे दे प्रेम दे अंदर रंगी सी पति बिना करे ना दर्श गैर दा सतवंती सी जिहड़ी हंसा सी आपदे पति बिना होर नहीं किसे दा दर्शन करदी सी सतवंती उस नू कहा जांदा आपदे पति दे बिना सारियां इस्त्रियां समझे कि जिहड़े मनुष्य कोई बंदा तो मेरा है यह तो सारियां इस्त्रियां जिहड़ा सतमंदा पुरुष है वह सोचे कि इस्त्री हमारी है दूजे सारे पुरुष ही हैं तो फिर उसका सत नहीं सकता है जो वेखे भी मेरे पति नाल तो सोहने बंदे फिरदे है वो देखे ही मेरी इस्त्री नाल सोहनिया इस्त्रियां फिर फिर नहीं फिर लैण लई गलत है नहीं वो तो समझे मेरा पति है और इस्त्री बंदा ही है नहीं कोई सब इस्त्रियां वो समझे इस्त्री तो हमारी है और सब इंसान ही है हंसा सी नाम ओदी अरदंगी सी राजे दे प्रेम दे अंदर रंगी सी पर पति बिना करे ना दर्श गैर दा शाज नेज राजा बगदाद शहर दा छोटी जी उम्र विच बड़ी सूद सी इको ही पुत्र जी दा नां दहूद सी पर मस्ता सनाता छंद कैसी लहर दा शाज नेज राजा बगदाद शहर दा तां देव नेज दी माया हुई
ਜਦੋਂ ਸਟੋਰੀ ਨੇ ਕਿਸੇ ਨੇ ਬਣਨਾ ਹੋਵੇ, ਕਿਸੇ ਤਕਲੀਫ ਆਉਣੀ ਹੋਵੇ, ਉਹ ਸ਼ਾਹ ਜਨੇਜ ਥੋੜ੍ਹੇ ਚਿਰ ਦੇ ਵਿੱਚ ਹੀ ਖਤਮ ਹੋ ਗਿਆ, ਕਾਲ ਵਸ ਹੋ ਗਿਆ, ਮਰ ਗਿਆ। ਤਾਂ ਉਹਦੇ ਜਿਹੜੇ ਸ਼ਰੀਕ ਸੀ, ਚਾਚੇ ਤਾਏ, ਉਹ ਬੜੇ ਜਿੱਚ ਸੀ ਵੀ ਇਹ ਇਕੱਲਾ, ਕਿਉਂਕਿ ਉਹ ਰਾਜੇ ਨੂੰ ਹੁਕਮ ਹੈ ਨਾ ਰਾਜ ਕਰਨ ਦਾ, ਜਿਹੜੇ ਦੂਸਰੇ ਆ ਉਹਦੇ ਭਰਾ, ਉਹਨਾਂ ਨੂੰ ਕੋਈ ਹੁਕਮ ਨਹੀਂ ਰਾਜ ਦਾ। ਤਾਂ ਉਹ ਸੋਚਦਾ ਵੀ ਆਪਾਂ ਵੀ ਉਸੇ ਮਾਤਾ ਪਿਤਾ ਦੇ ਲੜਕੇ ਹਾਂ, ਇਹ ਰਾਜ ਇਹ ਕਰਦਾ, ਕੋਈ ਮੌਕਾ ਪਵੇ ਤਾਂ ਆਪਾਂ ਬਣੀਏ। ਤਾਂ ਉਹ ਦੇਵਲੇ ਦੀ ਮਾਇਆ, ਉਹ ਸ਼ਾਹ ਜਨੇਜ ਦਾ ਬਾਦਸ਼ਾਹ ਸੀ, ਮਰ ਗਿਆ। ਉਹ ਜਿਹੜਾ ਦਹੂਰ ਸੀ, ਉਹ ਛੋਟਾ ਬੱਚਾ ਸੀ, ਉਹ ਰਾਣੀ ਸੀ। ਤਾਂ ਉਹਨਾਂ ਸ਼ਰੀਕਾਂ ਨੇ ਸੋਚਿਆ, ਉਹਦੇ ਦਹੂਰ ਦੇ ਚਾਚੇ ਤਾਇਆਂ ਨੇ, ਵੀ ਹੁਣ ਆਪਣਾ ਮੌਕਾ। ਉਹਨਾਂ ਨੂੰ ਕਾਹਦਾ ਸੋਗ ਸੀ। ਤਾਂ ਉਹ ਸ਼ਾਹ ਜਨੇਜ ਦਾ ਬਾਦਸ਼ਾਹ, ਉਹ ਦਫਨਾ ਕੇ ਦੂਜੇ ਪਾਸੇ ਉਹਨਾਂ ਨੇ ਉਹ ਬੱਚਾ ਸੀਗਾ ਬਾਹੋਂ ਫੜ ਕੇ ਘਰੋਂ ਕੱਢਤਾ। ਰਾਣੀ ਸੀ ਜਿਹੜੀ ਬਾਹੋਂ ਫੜ ਕੇ ਘਰੋਂ ਕੱਢਤੀ, ਜਿਹੜਾ ਸਾਰਾ ਸਮਾਜ ਸੀ ਬਾਦਸ਼ਾਹੀ ਦਾ, ਦਹੂਰ ਦੇ ਚਾਚੇ ਤਾਇਆਂ ਨੇ ਰੋਕ ਲਿਆ ਤੇ ਆਪਜਾ ਕਬਜ਼ਾ ਕਰ ਲਿਆ। ਦੇਖਾਂ ਭਲਾ ਕੈਸੇ ਕਰ ਰਹੇ ਮਨਸਾ ਰਾਣੀ ਵੀਰ ਨਾ ਰਹੀ ਬਦਨ ਕੋ ਕੋਏ, ਸ਼ਾਜ ਨੇ ਜੋ ਬਾਦਸ਼ਾਹ ਗਿਆ ਕਾਲ ਵਸ ਹੋਏ। ਖੁਦੇ ਦਿੱਤਾ ਹੁਕਮ ਜਲਦੀ ਤੋਂ ਜਲਦੀ, ਉਸ ਵੇਲੇ ਫਿਰ ਭਾਵੀ ਨਹੀਂ ਟੱਲਦੀ, ਉਸ ਵੇਲੇ ਭਾਵੀ ਫਿਰ ਨਹੀਂ ਟੱਲਦੀ। ਬਿੰਦ ਜੱਟ ਐਵੇਂ ਰੋਲਿਆ ਸਰੀ ਕਣੇ, ਬਿੰਦ ਜੱਟ ਐਵੇਂ ਰੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਉਹ ਆਊਗੀ ਲੱਜਿਤ ਥਿਊਰੀ ਦੇ ਰਿਜ਼ਲਟ ਨਾ, ਥਿਊਰੀ ਦੇ ਰਿਜ਼ਲਟ ਨਾ, ਕਰ ਲਈਆਂ ਸੀ ਆਪਦੇ ਅਧੀਨ ਪਲਟਣਾ, ਜੀ ਅਧੀਨ ਪਲਟਣਾ। ਡੂਬਣਾ ਮਖਾਲ ਚੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਓਏ ਅੱਲਾ ਪਾਕ ਪੇਸ਼ ਪਾਵੇ ਨਾ ਬਗਾਨਿਆਂ ਦੇ, ਚਾਚੇ ਤਾਏ ਹੋ ਗਏ ਮਾਲਕ ਖਜ਼ਾਨਿਆਂ ਦੇ, ਚਾਚੇ ਤਾਏ ਹੋ ਗਏ ਮਾਲਕ ਖਜ਼ਾਨਿਆਂ ਦੇ। ਕਾਰੋਬਾਰ ਸਾਰਾ ਖੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਉਹ ਸਾਰੇ ਕਾਰੋਬਾਰ ਦਾ ਸਮਾਜ ਚੱਕ ਲਿਆ, ਉਹ ਸਮਾਜ ਚੱਕ ਲਿਆ, ਹੀਰੇ ਪੱਲੇ ਜੜੇ ਸੋਹਣਾ ਤਾਜ ਚੱਕ ਲਿਆ, ਸੋਹਣਾ ਤਾਜ ਚੱਕ ਲਿਆ। ਜਿੰਨਾ ਸ਼ਰਮਾਇਆ ਟੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਮਾਰ ਮਾਰ ਬੋਲੀਆਂ ਕਲੇਜਾ ਜਾਲਤਾ, ਉਹ ਕਲੇਜਾ ਜਾਲਤਾ, ਬਾਹੋਂ ਫੜ ਬੱਚਾ ਘਰ ਚੋਂ ਨਿਕਾਲਤਾ, ਘਰ ਚੋਂ ਨਿਕਾਲਤਾ। ਕਰਮਾਂ ਦਾ ਚੀਰ ਟੋਲਿਆ ਸਰੀ ਕਣੇ, ਕਰਮਾਂ ਦਾ ਚੀਰ ਟੋਲਿਆ ਸਰੀ ਕਣੇ, ਮਾਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਓਏ ਆ ਕੇ ਤੇ ਗਰੀਬੀ ਨੇ ਜੜਾਈਆਂ ਕਲਸਾਂ, ਉਹ ਚੜਾਈਆਂ ਕਲਸਾਂ, ਧੱਕੇ ਮਾਰ ਮਾਰ ਕੇ ਨਕਾਲੀ ਹਲਸਾਂ, ਉਹ ਨਕਾਲੀ ਹਲਸਾਂ। ਹੱਥੋਂ ਫਲ ਪਾਣੀ ਡੋਲਿਆ ਸਰੀ ਕਣੇ, ਮਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਉਹ ਲੈਂਦੀ ਸੀ ਦੁਪੱਟੇ ਸੋਹਣੇ ਰੰਗ ਰੰਗ ਕੇ, ਖਲ ਪਰ ਜਾਈਏ ਭੀਖ ਮੰਗ ਮੰਗ ਕੇ, ਖਲ ਪਰ ਜਾਈਏ ਭੀਖ ਮੰਗ ਮੰਗ ਕੇ। ਐਸਾ ਖੋਟਾ ਬੋਲ ਬੋਲਿਆ ਸਰੀ ਕਣੇ, ਮਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਦੁਸ਼ਟਾਂ ਦੇ ਮੱਚ ਗਏ ਕਿਰਤ ਦੀਵੇ ਆ, ਉਹ ਕਿਰਤ ਦੀਵੇ ਆ, ਹੋ ਗਏ ਮਸਤ ਅਮਲਾਂ ਚ ਖੀਵੇ ਆ, ਅਮਲਾਂ ਚ ਖੀਵੇ ਆ। ਮਾਸ ਤੇ ਸ਼ਰਾਬ ਚੋਲਿਆ ਸਰੀ ਕਣੇ, ਮਾਸ ਤੇ ਸ਼ਰਾਬ ਚੋਲਿਆ ਸਰੀ ਕਣੇ, ਮਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ, ਮਰੇ ਪਿੱਛੋਂ ਰਾਜ ਖੋਲਿਆ ਸਰੀ ਕਣੇ। ਪਹਿਲਾਂ ਤੋਂ ਹੀ ਇਹ ਕਹਾਣੀ ਹੁੰਦੀ ਆਉਂਦੀ, ਯਾਨੀ ਕਲਯੁਗ ਦੇ ਵਿੱਚ ਹੀ ਹੈ, ਮਾਇਆ ਦੇ ਵਿੱਚ ਸਾਰੇ ਹੀ ਫਸੇ ਤੁਰੇ ਆਉਂਦੇ। ਉਹਨਾਂ ਨੇ ਇਹ ਤਾਂ ਨਹੀਂ ਦੇਖਿਆ ਵੀ ਸਾਡਾ ਭਤੀਜਾ, ਇਹਦਾ ਪਿਤਾ ਮਰ ਗਿਆ ਜਾਂ ਇਹ ਨਾਬਾਲਗ ਹੋ ਗਿਆ। ਨਹੀਂ, ਵਾਲਾ ਭਾਵੀ ਹੈ ਜਿਹੜੀ ਕਿਸੇ ਤੋਂ ਟਲਦੀ ਨਹੀਂ। ਆਓਗੀ ਲੱਜਤ ਥਿਊਰੀ ਦੇ ਰਿਜ਼ਲਟ ਨਾ, ਕਰ ਲਈਆਂ ਸੀ ਆਪਦੇ ਅਧੀਨ ਪਲਟਣਾ, ਡੂਮਣਾ ਮਖਿਆਲ ਚੋਲਿਆ ਸਰੀਕਾਂ ਨੇ। ਉਹ ਡੂਮਣਾ ਮਖਿਆਲ ਸੀ ਸ਼ਾਹ ਜਨੇਜ, ਉਹਦੇ ਨੇੜੇ ਕੋਈ ਲੱਗਦਾ ਸੀ, ਬੜਾ ਬਲੀ ਸੀ, ਬੜਾ ਮੱਲ ਸੀ। ਸ਼ਾਇਦ ਹੀ ਪਹਿਲਾਂ ਆ ਕੇ ਉਸਦਾ ਜ਼ੋਰ ਕਰਾਉਂਦਾ ਰਿਹਾ ਸ਼ਾਹ ਜਨੇਜ ਦਾ। ਟੂਣਾ ਮਖਿਆਲ ਚੋਲਿਆ ਸਰੀਕਾਂ ਨੇ, ਮਰੇ ਪਿੱਛੋਂ ਰਾਜ ਖੋਲਿਆ ਸਰੀਕਾਂ ਨੇ,
ਉਹ ਅੱਲਾ ਪਾਕ ਪੇਸ਼ ਪਾਵੇ ਨਾ ਬਗਾਨਿਆਂ ਦੇ ਚਾਚੇ ਤਾਏ ਹੋ ਗਏ ਮਾਲਕ ਖਜ਼ਾਨਿਆਂ ਦੇ, ਪਰ ਜਿੰਨਾ ਸ਼ਰਮਾਇਆ ਢੋਲਿਆ ਸਰੀਕਾ ਨੇ, ਜਿਹੜਾ ਸ਼ਰਮਾਇਆ ਸੀ ਉਹ ਸਾਰਾ ਉਹਦੇ ਚਾਚੇ ਤਾਏ ਨੇ ਚੱਕ ਲਿਆ, ਸਾਰੇ ਘਰ ਬਾਰ ਦਾ ਸਮਾਜ ਚੱਕ ਲਿਆ, ਹੀਰੇ ਪੰਨੇ ਜੜੇ ਸੋਹਣਾ ਕਾਜ ਚੱਕ ਲਿਆ, ਸਾਰਾ ਕਾਰੋਬਾਰ ਖੋਲਿਆ ਸਰੀਕਾ ਨੇ, ਕਾਰੋਬਾਰ ਹੀ ਫਰੋਲ ਲਿਆ, ਕਾਜ ਸੀ, ਮੁਕਤ ਸੀ, ਸਾਰਾ ਕੁਛ ਉਹਨਾਂ ਨੇ ਚੱਕ ਲਿਆ। ਬਾਹੋਂ ਫੜ ਬੱਚਾ ਘਰ ਚੋਂ ਨਿਕਾਲਤਾ, ਮਾਰ ਮਾਰ ਬੋਲੀਆਂ ਅੰਦਰ ਜਾਲਤਾ, ਉਹ ਕਰਮਾਂ ਦਾ ਚੀਰ ਧੋਲਿਆ ਸਰੀਕਾ ਨੇ, ਜਿਹੜਾ ਕਰਮਾ ਰੂਪੀ ਉਹਦਾ ਚੀਰ ਸੀ ਨਾ ਬੱਚੇ ਦਾ, ਉਹ ਧੋਲਿਆ, ਉਹਦੇ ਕੋਲੇ ਕੁਛ ਨਾ ਛੱਡਿਆ। ਆਣ ਕੇ ਗਰੀਬੀ ਨੇ ਚੜਾਈਆਂ ਕਨਸਾਂ, ਧੱਕੇ ਮਾਰ ਮਾਰ ਕੇ ਨਿਕਾਲੀ ਹੰਸਾਂ। ਗਰੀਬੀ ਦਾ ਤਾਂ ਜਿਹਨੂੰ ਰਸ ਪਿਆ ਉਸੇ ਨੂੰ ਪਿਆ, ਪਰ ਗਰੀਬੀ ਲੱਗਦੀ ਤਾਂ ਬੁਰੀ ਹੈ ਸਾਰਿਆਂ ਨੂੰ। ਸੁਗਾਮੇ ਨੇ ਆਖਿਆ ਸੀ ਸਤੀਲਾ ਪਿੱਟੀ ਕਿ ਮਹਾਰਾਜ ਆਪਣੇ ਤੇ ਬਾਹਲੀ ਗਰੀਬੀ ਆ ਗਈ ਤੇ ਤੁਸੀਂ ਦੁਆਰਕਾ ਮੇ ਚਲੇ ਜਾਓ। ਭਗਤ ਸੁਗਾਮਾ ਫਿਰ ਕਹਿਣ ਦਾ ਸੁਸ਼ੀਲਾ ਤਾਈ, ਇਹ ਤਾਂ ਫਿਰ ਵਧੀਆ ਸੁੱਖਾਂ ਦਾ ਭਾਰੀ ਕੁੱਪ ਹੈ। ਸੁਗਾਮੇ ਨੂੰ ਲਾਸ ਸੀ, ਉਹਨੂੰ ਪਤਾ ਸੀ ਇਹਦੇ ਵਿੱਚ ਜੋ ਕੋ ਲਾਭ ਹੈ ਗਰੀਬੀ ਜੀ। ਸੁਸ਼ੀਲਾ ਮੇਰੀ ਗੱਲ ਸੁਣ ਲਾ, ਇਹ ਤਾਂ ਫਿਰ ਵਧੀਆ ਦੁੱਖਾਂ ਦਾ ਭਾਰੀ ਕੁੱਪ ਹੈ। ਇਹ ਤਾਂ ਗਰੀਬੀ ਫਿਰ ਆਉਂਦੀ ਭਾਗਾਂ ਵਾਲਿਆਂ ਤੇ, ਦੇਈ ਨਾ ਦਵਲ ਕਰੇ ਬਹਿ ਜਾ ਕਰ ਚੁੱਪ ਹੈ। ਸੁਗਾਮੇ ਨੇ ਕਿਹਾ ਇਹ ਤਾਂ ਗਰੀਬੀ ਭਾਗਾਂ ਵਾਲੇ ਤੇ ਆਉਂਦੀ ਹੈ, ਤੂੰ ਆਪਣੇ ਘਰੋਂ ਦਵਾਲ ਨਾ ਦੇਈ ਕਿਤੇ ਨੂੰ, ਚੁੱਪ ਕੇ ਬਹਿ ਜਾ। ਕਿਉਂ ਵਰਤ ਅਕਾਦਸ਼ੀ ਦਾ ਫਲ ਹੈ ਬਹੁਤ ਬਾਹਲਾ, ਪਰ ਸਹਿਣੀ ਫਿਰ ਪੈਂਦੀ ਤਪਤ ਭਰੀ ਧੁੱਪ ਹੈ ਪਿਆਰੀ। ਇੱਕ ਅਕਾਦਸ਼ੀ ਦਾ ਵਰਤ ਰੱਖੀਏ, ਉਹਦਾ ਕਿੰਨਾ ਫਲ ਹੈ, ਪਰ ਇਹ ਧੁੱਪ ਤਾਂ ਸਹਿਣੀ ਪੈਂਦੀ ਹੈ, ਧਿਆਈ ਰਹਿਣਾ ਪੈਂਦਾ ਹੈ। ਆਪਣੇ ਵਰਤ ਪਿਆਰੀ ਰੋਜ਼ ਹੈ ਅਕਾਦਸ਼ੀ ਦੇ, ਖਬਰਾਂ ਕਿੰਨੇ ਕੁ ਫਲ ਬਣਨਗੇ ਗਰੁੱਪ ਹੈ। ਸੁਦਾਮਾ ਨੇ ਕਿਹਾ ਆਪਣੇ ਤਾਂ ਰੋਜ਼ ਹੀ ਕੁਦਰਤ ਨਾਲ ਹੀ ਭਗਵਾਨ ਆਪਣੇ ਅਕਾਦਸ਼ੀ ਦੇ ਵਰਤ ਤਕਾਈ ਨਾ, ਖਾਣ ਪੀਣ ਦਾ ਮਿਲਦਾ ਕੁਛ ਨਹੀਂ, ਸੇਦੀ ਗਰੀਬੀ ਆ ਗਈ ਸੀ। ਆਪਣੇ ਵਰਤ ਪਿਆਰੀ ਇੱਕ ਵਰਤ ਦਾ ਜਦੋਂ ਇੰਨਾ ਫਲ ਹੈ ਤੇ ਆਪਣੇ ਰੋਜ਼ ਟਿਕਦੇ ਆ। ਆਪਣੇ ਵਰਤ ਪਿਆਰੀ ਰੋਜ਼ ਹੈ ਅਕਾਦਸ਼ੀ ਦੇ, ਖਬਰਾਂ ਕਿੰਨਾ ਕੁ ਫਲ ਬਣ ਗਿਆ ਗਰੁੱਪ ਹੈ। ਜਦੋਂ ਇੱਕ ਅਕਾਦਸ਼ੀ ਦੇ ਵਰਤ ਦਾ ਇੰਨਾ ਫਲ ਹੈ ਤੇ ਆਪਣੇ ਰੋਜ਼ ਟਿਕਦੇ ਆ, ਦੋਹਾਂ ਦੇ ਹੀ, ਸਾਰੇ ਬੱਚਿਆਂ ਦੇ ਵੀ ਅਕਾਦਸ਼ੀ ਦੇ ਹੀ, ਕਿੰਨਾ ਵੀ ਖਾਣ ਪੀਣ ਨੂੰ ਕੁਛ ਮਿਲਦਾ, ਖਬਰਾਂ ਆਪਣਾ ਕਿੰਨਾ ਕੁ ਫਲ ਇਕੱਠਾ ਹੋਈ ਜਾਂਦਾ। ਪਰ ਗਰੀਬੀ ਹੈ ਜਿਹੜੀ, ਭਾਈ ਜਦੋਂ ਅਮੀਰ ਤੋਂ ਗਰੀਬ ਹੋਵੇ ਉਹਨੂੰ ਪੀੜ ਲੱਗਦੀ ਹੈ। ਹੰਸਾ ਰਾਣੀ ਬੱਚੇ ਨੂੰ ਨਾਲ ਲੈ ਕੇ ਦਹੂਦ ਨੂੰ ਬਾਜ਼ਾਰ ਦੇ ਵਿੱਚ, ਕਿਉਂ ਰਾਜ ਭਗਤਾ ਖੋਲਿਆ ਗਿਆ, ਦਰ ਦਰ ਮੰਗਦੀ ਹੈ, ਦਰ ਦਰ ਫਿਰਦੀ ਹੈ। ਰਾਣੀ ਕੀਰਾਂ ਦੀ ਤਰ੍ਹਾਂ ਹੋ ਗਈ, ਬੇਹੋਸ਼ ਹੋ ਗਈ ਆਪਦੇ ਦਿਨਾਂ ਨੂੰ ਯਾਦ ਕਰਕੇ। ਦਹੂਦ ਨੂੰ ਨਾਲ ਲੈ ਕੇ ਇੱਕ ਰਾਣੀ ਹੰਸਾ ਬਾਜ਼ਾਰਾਂ ਦੇ ਵਿੱਚ ਗਲੀਆਂ ਦੇ ਵਿੱਚ ਫਿਰਦੀ ਹੈ, ਦੇਖਾਂ ਵਾਲਾ ਕਹਿ ਸੀ ਹੰਸਾ ਰਾਣੀ ਦਹੂਦ ਸ਼ਾਹ ਘਰ ਚੋਂ ਦਿੱਤੇ ਨਕਾਲ ਗਰ ਦੁਸ਼ਮੇ ਦਿਲ ਆ ਗਏ ਸੁਣਦਾ ਕੌਣ ਹਵਾਲ ਹੋ ਛੋਟੀ ਉਮਰ ਦੇ ਨਾਂਗਲ ਦਹੂਦ ਬੇਟਾ ਰਾਣੀ ਬਦੇ ਮਹਿਲਾ ਚੋ ਬਾਂਗਰ ਹੁੰਦੀ ਉਹ ਪਾਟੇ ਕੱਪਾੜੇ ਸੀ ਇਸ ਤੇ ਕਿੰਨੇ ਸਕੂਲੇ ਜਿੱਥੇ ਪੌੜਿਆਂ ਦੀ ਸਾਦਾ ਗੋਜਾਂਗਰ ਗੁੰਦੀ ਪਟਕਦੀ ਫਿਰ ਬਜਾਂਗਰ ਅੰਦਰ ਨਾਲ ਟੈਲਣਾ ਦੀ ਜੀ ਦੇ ਡਾਂਗਰ ਹੁੰਦੀ ਉਹ ਕਿੱਥੇ ਮੰਗ ਦੀ ਦੇ ਕਿੱਥੇ ਰਾਂਝ ਰਾਣੀ ਦਿਲ ਮੇ ਜੰਗਮ ਦੀ ਐ ਸ਼ਰਮਾ ਸ਼ਾਂਗਰ ਗੁੰਦੀ ਔਖਾ ਕੱਟਣਾ ਵਕਤ ਅਮੀਰ ਨੂੰ ਹੈ ਔਖਾ ਕੱਟਣਾ ਵਕਤ ਅਮੀਰ ਨੂੰ ਹੈ ਦਿਲ ਮੇ ਜੰਗਮ ਦੀ ਐ ਸ਼ਰਮਾ ਸ਼ਾਂਗਰ ਹੁੰਦੀ ਉਹ ਸ਼ਕਲ ਸ਼ਾਂਗਾ ਦਾਹੂਦ ਦੀ ਕਾਂਗਮ ਜੈਸੀ ਮੂਰੇ ਚੰਗ ਚਮਕਾਂਗਰ ਗੁੰਦੀ ਐਸਾ ਜੋ ਕਮਲ ਦਾ ਫੁੱਲ ਯਾਰੋ ਨੱਕ ਤਿੱਖਾ ਜੋ ਖੰਡੇ ਦੀ ਤਾਂਗਰ ਹੁੰਦੀ ਉਹ ਦੁੱਖ ਸੁੱਖ ਭੋਗਣੇ ਪਾਈਆਂ ਨੀ ਅਕਵਾਂਗਲ ਸਿੰਘਾਂ ਇਸੇ ਵਾਸ ਤੇਰਾ ਚੀ ਸੰਸਾਰ ਹੁੰਦੀ ਆ ਛੋਟੀ ਉਮਰ ਦਾ ਨਾਲ ਦੱਸਦੇ ਤਾਂ ਰਾਣੀ ਆਪਦੇ ਮਹਿਲਾਂ ਚੋਂ ਬਾਹਰ ਹੁੰਦੀ ਪਾਟੇ ਕੱਪੜੇ ਸੀਸ ਤੇ ਕੇਸ ਖੁੱਲੇ ਜਿੱਥੇ ਭੌਰਿਆਂ ਦੀ ਸਦਾ ਗੁੰਜਾਰ ਹੁੰਦੀ ਜਿੱਥੇ ਭਵਰੇ ਗੂੰਜਦੇ ਸੀ ਸਿਰ ਤੇ ਉਹ ਪਾਟੇ ਕੱਪੜੇ ਹੈ ਦਰ ਦਰ ਮੰਗਦੀ ਫਿਰੇ ਬਾਜ਼ਾਰ ਅੰਦਰ ਨਾਲ ਟਹਿਲਣਾ ਦੀ ਜਿਹਦੇ ਦਾਰ ਹੁੰਦੀ ਔਖਾ ਕੱਟਣਾ ਵਕਤ ਅਮੀਰ ਨੂੰ ਹੈ ਚਰਚਾ ਉਸਦੀ ਸ਼ਰੇ ਬਾਜ਼ਾਰ ਹੁੰਦੀ ਪਰ ਸ਼ਕਲ ਸ਼ਾਹ ਦਹੂਦ ਦੀ ਕਾਮ ਜੈਸੀ ਮੂਹਰੇ ਚੰਦ ਦੇ ਵਾਂਗ ਚਮਕਾਰ ਹੁੰਦੀ ਕਾਮ ਦੇਵਤਾ ਵਰਗਾ ਸੋਹਣਾ ਸੀ ਜਿਹੜਾ ਦਹੂਦ ਸੀ
जिवें चंद्रमा की चलन ऐसा मस्तूरे चलन होंगे जिंदा दहूत दे शकल शाह दहूत की काम जैसी मूहरे चंद के वांग चमकार होंगी मुख ऐसा जो कमल का फुल जालो नक तिखा जो खंडे की तार होंगी दुख सुख भोगने पैने इकबाल सिंह इसे वास्ते रची संसार होंगी बस संसार का मतलब यही है सुख दुख भगाने की खातर किसी के कर्म करे उन्हें सुख भगा देना किसी के मंद कर्म करे उन्हें नरक भगा देना इसे वास्ते उन्हें संसार रची है वाधे घाटे वास्ते गिणती वास्ते भी यह साल इन्ना रह गया यदा इन्ना रह गया यह गाह जाऊगा उतो फिर मुड़ के लियावे नहीं संसार की कोई लोड़ नहीं तो राणी आपके बच्चे ने वेख के भी मेरा पुत्र ऐसा सोना राणी आपके बच्चे ने वेंदी है भी ऐसा के गिरती है बाजार के राणी मंगती फिर अंसा देखा भला कैसे उस मालिक दी गदी कोई नहीं सकता पंगाए रंग को राज बना देवे राजो पी कमगाए ससी सरूप रती जो अनंग दी फिर दी बाजार विच भीख मंग दी गल्ला याद करके अंदर रेज दी रामा डोल फिर रानी शाज नेज दी कर दिंदा पेट मजबूर जीवनों पेंदे दुख भोगण करूर जीवनों पिछले कहानी ओ पिछली कहानी ये कर मगे जदी मेदनी ते गिरदी ओय उंगली दहूद नू लगाई फिर दी कोई पुत्र मारी पाई है जरी नामा डोल फिर रानी शाज ने जरी पिछे कीती करनी जो पेंदी परनी सुंदर स्वरूप है कलंक बरणी गोरा गोरा रंग में जोंगा रेज दी दामा डोल फिर रानी शाज ने जदी कर्म कर्म भुल गई सताई पेट दी रात दे समय च मेदनी ते लेट दी कर दिया सी बंदी न्यारी है मस्त लीला जगदीश दी पिछों बहुत मापिया नो स्नेह भेज दी स्नेह भेज दी दावा डोल फिर रानी शाज नेज दी ऐसे रूप रति जो अनंग दी अनंग काम दे सका जिन्हें काम देवता की रति के इस तरह की शक्ल हंसा दे ऐसे स्वरूप रति जो अनंग दी पर फिर दी बाजार विच भीख मंग दी गल्ला याद करके अंदर रेज दी मैं राणी सी अंदर रेज दा मेरे नाल की कारण हो गया गल्ला याद करके अंदर रेज दी ओ दावा डोल फिरे राणी शाज नेज दी कर दिंदा पेट मजबूर जीवन एदा पेट है ये गरीब नू मजबूर करना गरीब तो है बादशाह नू भी कर दिंदा मजबूर करना गरीब तो है बादशाह भी कर दिंदा कर दिंदा पेट मजबूर जीवन पर पेंदे दिन भोगने क्रूर जीवन क्रूर नाम है माड़े दिनों का खोटे दिनों का एको ही पुत्र मारी पई हेज दी दावा डोल फिरे राणी शाज नेज दी पिछे कीती करनी जो पेंदी भरनी बई पिछली जिहड़ी करनी करी वह इत्थे भरनी पैंदी जिहड़ी इत्थे करनी उह गांह भरनी पैंदी वो कवि कहिंदा पिछे कीती करनी जो पेंदी भरनी सुंदर सूप है कनक बरनी ऐसा सूप है कनक स्वर्ण जैसा रंग राणी का पिछे कीती करनी जो पेंदी भरनी सुंदर सूप है कनक बरनी गोरा गोरा रंग मेन जंगरेज दी दावा डोल फिरे राणी शाह जनेज दी ओ धर्म कर्म भुल गई सताई पेट दी भुख दी मारी आपदे जिहड़े कर्म धर्म करदी सी जां कोई नवाज पढ़ती सी जां कोई भजन करती सी भुल गई पेट दा फिकर हो गया कर्म धर्म भुल गई सताई पेट दी रात दे समय च मेदनी ते लेट दी ओह करदियां सी बांदियां टराई छेज दी जिहड़ी छेज दे उत्ते हर वेले बांदियां खड़ियां रहिंदियां उहदे चरण धोंदियां सेवा करदियां दा बिस्तरा बिछाउंदियां ओह फिरकी दे उत्ते पैंदी है क्यों किते गस खा के मेदनी ते गिरदी किते गल्लां याद करके पृथ्वी ते गिर जांदी है उंगली दबूर नूं लगाई फिरदी इको ही पुत्र मारी पई हेजदी दावा डोल फिरे राणी शाह नेजदी दावा डोल बाजार दे विच फिरदी बादशाह दे जिउंदा तो बहारा लैंदी सी ओ मखलां दे गद्दे कुर्सियां ते बहिंदी सी
ਪਰ ਖਾਮਣੇ ਨੂੰ ਸੀਟ ਸੀ ਲਗਾਉਂਦੇ ਮੇਜ ਦੀ ਦਾਵਾਂ ਡੋਲ ਫਿਰੇ ਰਾਣੀ ਸ਼ਾਹ ਮੇਜ ਦੀ ਕਈਆਂ ਦੇ ਘਰਾਂ 'ਚ ਬਹਿ ਕੇ ਦਾਣੇ ਪੀਸਦੀ ਲੈ ਭੈਣੋ ਮੈਂ ਥੋੜ੍ਹਾ ਪੀਸਣਾ ਕਰਦਿਆਂ ਕਿਸੇ ਦੇ ਦਾਣੇ ਛੰਡ ਕੇ ਦਈਏ ਮੈਨੂੰ ਰੋਟੀ ਦੇ ਦਿਓ ਐਵੇਂ ਤਾਂ ਬਹਾਨਾ ਬਣਦਾ ਨਹੀਂ ਕਿਸੇ ਕਾਰਨ ਨਾ ਬਣਦਾ ਨਾ ਕਈਆਂ ਦੇ ਘਰਾਂ 'ਚ ਬਹਿ ਕੇ ਦਾਣੇ ਪੀਸਦੀ ਉਹ ਨਿਆਰੀ ਹੈ ਮਸਤ ਲੀਲਾ ਜਗਦੀਸ਼ ਦੀ ਪਰ ਪਿੱਛੋਂ ਬਹੁਤ ਮਾਪਿਆਂ ਨੂੰ ਸੁਨੇਹੇ ਭੇਜਦੀ ਦਾਣਾ ਡੋਲ ਫਿਰੇ ਰਾਣੀ ਸ਼ਾਹ ਜਨੇਜ ਦੀ ਆਸਰਾ ਸਾਰੇ ਬਾਜ਼ਾਰ ਦੇ ਵਿੱਚ ਦਰ ਦਰ ਭਟਕਦੀ ਫਿਰਦੀ ਹੈ ਅਤੇ ਦਹੂ ਦਾ ਜਿਹੜਾ ਉਂਗਲੀ ਲਗਾਇਆ ਹੋਇਆ ਆ ਗਈ ਗਲੀ ਗਲੀ ਫਿਰੇ ਤੈਂ ਦਹੂਦ ਨਾਲ ਕਹਿੰਦੀ ਤਕਦੀਰੇ ਸ਼ਮਸ਼ੀਰੇ ਤੈਂ ਜਿਗਰ ਚੀਰੇ ਮਾਰ ਮਾਰ ਹੱਥ ਦੋਵੇਂ ਮਸਤਕ ਭਟਕਦੀ ਮਾਨਦਾ ਤਾਂ ਹਰੀ ਚੰਦ ਲਲ ਦਮਯੰਤੀ ਦੋਵੇਂ ਪਾਂਡੂਆਂ ਸਮਾਨ ਹੁਣ ਸਾਡੇ ਤੇ ਕਟਕਦੀ ਲੈਂਦੀ ਹਜ ਕੋਰੇ ਡੋਰੇ ਕਜਲੇ ਦੇ ਖੋਰੇ ਨੀਰ ਵੇਲਣ ਦੇ ਆਣ ਕੇ ਮਖਾਨ ਮੇ ਅਟਕਦੀ ਗਲੀ ਗਲੀ ਫਿਰੇ ਤੇ ਦਹੂਦ ਨਾਲ ਬਾਲਕਾ ਹੈ ਪਹਿਨਦੀ ਨਾ ਖੈਰ ਸਾਰੇ ਸ਼ਹਿਰ ਮੇ ਭਟਕਦੀ ਕਹਿੰਦੀ ਤਕਦੀਰੇ ਸ਼ਮਸ਼ੀਰੇ ਤੇ ਜਿਗਰ ਚੀਰੇ ਸ਼ਮਸ਼ੀਰ ਨਾਮ ਹੈ ਤਕਦੀਰ ਦਾ ਤਲਵਾਰ ਦਾ ਪਹਿਲੀ ਤਕਦੀਰ ਨੂੰ ਕਹਿੰਦੇ ਆ ਤਕਦੀਰੇ ਤੂੰ ਸ਼ਮਸ਼ੀਰ ਬਣ ਕੇ ਤਲਵਾਰ ਬਣ ਕੇ ਸਾਡੇ ਕਾਲਜੇ ਚੀਰਦੇ ਕਹਿੰਦੀ ਤਕਦੀਰੇ ਸ਼ਮਸ਼ੀਰੇ ਤੇ ਜਿਗਰ ਚੀਰੇ ਮਾਰ ਮਾਰ ਹੱਥ ਦੋਵੇਂ ਮਸਤਕ ਭਟਕਦੀ ਬਥੇਰ ਤੇ ਹੱਥ ਮਾਰਦੀ ਵੀ ਸਾਡੇ ਨਾਲ ਕੀ ਭਾਵੀ ਵਰਤਦੀ ਐਡੀ ਛੇਤੀ ਸਾਨੂੰ ਕੀ ਹੋ ਗਿਆ ਮਾਨਦਾਤਾ ਹਰੀਚੰਦ ਨਾਲ ਦਮਯੰਤੀ ਦੋਵੇਂ ਉਹਨਾਂ ਨੂੰ ਜਲਾਉਂਦੀ ਮਾਨਦਾਤਾ ਨਾਲ ਤੂੰ ਕਰੀ ਉਹਦਾ ਲੜਕਾ ਇੱਕ ਪਾਸੇ ਰਹਿ ਗਿਆ ਇੱਕ ਉਸ ਪਾਸੇ ਰਹਿ ਗਿਆ ਉਹਨਾਂ ਨੂੰ ਰੋੜ ਕੇ ਲੈ ਗਈ ਮਾਨਦਾਤਾ ਹਰੀਚੰਦ ਨਲ ਦਮਯੰਤੀ ਦੋਵੇਂ ਫਿਰ ਰਾਜੇ ਹਰੀਚੰਦ ਨੇ ਤਕਦੀਰੇ ਤਿੱਗੀ ਕਰਿਆ ਨਲ ਦਮਯੰਤੀ ਦੋਵੇਂ ਰਾਜਾ ਅਨਲ ਦਮਯੰਤੀ ਤੂੰ ਬਣ ਕੇ ਨਖੇੜੇ ਉਹ ਸਤਵੰਤੀ ਆਪਦੇ ਰਾਜ ਭਾਗ ਨੂੰ ਹਾਰ ਕੇ ਰਾਜਾ ਨਲ ਵੀ ਬਣ ਗਿਆ ਉਹਦੇ ਭਰਾ ਨੇ ਜਿੱਤ ਲਿਆ ਸੀ ਅਤੇ ਰਾਣੀ ਨਾਲ ਗਈ ਤਕਦੀਰ ਨੇ ਕੀ ਕਰਿਆ ਰਾਜਾ ਨਲ ਨੇ ਕਿਹਾ ਪਿਆਰੀ ਤੂੰ ਆਪਦਾ ਤੇਰਾ ਪਿਤਾ ਦਾ ਦੇਸ਼ ਇਧਰਲੇ ਪਾਸੇ ਆ ਗਿਆ ਤੂੰ ਜਾਵੜਾ ਮੈਂ ਬਣ ਚ ਮਸੀਬਤ ਪਾਉਣਾ ਤੂੰ ਮੇਰੇ ਨਾਲ ਉੱਡਦੀ ਫਿਰਦੀ ਹੈ ਮਹਾਰਾਜ ਮੈਂ ਸਤਵੰਤੀ ਹੈ ਜੈਸੇ ਛਾਇਆ ਪੁਰਸ਼ ਦੇ ਨਾਲ ਜਾਂਦੀ ਮੈਂ ਤਾਂ ਵੈਸੇ ਹੈ ਜੈਸੇ ਚੰਦਰਮਾ ਨੂੰ ਚਾਂਦਨੀ ਛੋੜਦੀ ਨਹੀਂ ਮੈਂ ਤਾਂ ਵੈਸੇ ਹੈ ਮੈਂ ਕੈਸੇ ਜਾਊਂ ਤਾਂ ਫਿਰ ਉਹਨੇ ਸੋਚਿਆ ਬਾਦਸ਼ਾਹ ਨੇ ਵੀ ਇਹ ਐਵੇਂ ਤਾਂ ਜਾਂਦੀ ਨਹੀਂ ਇਹਦੇ ਪਿਤਾ ਦਾ ਦੇਸ਼ ਤੈਨੂੰ ਦੱਸਦਾ ਹੈ ਸੁੱਤੀ ਪਈ ਨੂੰ ਛੱਡਦੀ ਹੈ ਉਹਨਾਂ ਦੀਆਂ ਧੋਤੀਆਂ ਵੀ ਜਨਾਵਰ ਉਡਾ ਕੇ ਲੈ ਗਏ ਸੀ ਕੱਲ੍ਹ ਜਦੋਂ ਜਨਾਵਰ ਉਤਾਰ ਕੇ ਇੱਕ ਧੋਤੀ ਅੱਧੀ ਬਾਦਸ਼ਾਹ ਦੇ ਤੇੜ ਰਹੇਗੀ ਸੀ ਅਤੇ ਰਾਣੀ ਨੇ ਅੱਧੀ ਪਾੜ ਕੇ ਦਿੱਤੀ ਨਾ ਉਹਦੀ ਧੋਤੀ ਦੇ ਜਨਾਵਰ ਰਹਿ ਗਏ ਜਾ ਕੇ ਅੱਧੀ ਰਾਣੀ ਦੇ ਰਹੇਗੀ ਰਾਣੀ ਬਣ ਦੇ ਵਿੱਚ ਸੁੱਤੀ ਪਈ ਹੈ ਬਾਦਸ਼ਾਹ ਨੇ ਸੋਚਿਆ ਵੀ ਐਵੇਂ ਤਾਂ ਹੁਣ ਆਪਣੇ ਨਾਲ ਜਾਂਦੀ ਨਹੀਂ ਸੁੱਤੀ ਪਈ ਨੂੰ ਛੱਡ ਦੇ ਫਿਰ ਆਪੇ ਨੂੰ ਜਾਣਾ ਪਊਗਾ ਆਪਦੇ ਪਿਤਾ ਦੇਸ਼ ਨੂੰ ਚੱਤ ਵਸਤਰ ਕੋਤਾਰ ਰਾਜਾ ਹੋ ਗਿਆ ਤਿਆਰ ਨਾ ਲਗਾਈ ਕੁਛ ਬਾਹਰ ਉੱਠ ਕੇ ਖੜੋਂਦਾ ਸੁੱਤੀ ਪਈ ਰਾਣੀ ਦੇਖ ਦੇਖ ਰੋਂਦਾ ਫਿਰ ਰੋਂਦਾ ਉਸਨੇ ਤੇਤੀ ਕੋਲ ਦੇਵਤਾ ਦੇ ਸਵੰਬਰ ਦੇ ਵਿੱਚੋਂ ਮੈਨੂੰ ਪਹਿਨਾਇਆ ਅੱਜ ਤੂੰ ਇਹਨੂੰ ਛੱਡ ਕੇ ਜਾਣਾ ਚੱਟ ਵਸਤਰ ਕੋਤਾਰ ਰਾਜਾ ਹੋ ਗਿਆ ਤਿਆਰ ਨਾ ਲਗਾਈ ਕੁਛ ਬਾਹਰ ਬਾਹਰ ਨਾ ਮੈਂ ਚਿਰ ਨਹੀਂ ਲਗਾਇਆ ਉੱਠ ਕੇ ਖੜੋਂਦਾ ਸੁੱਤੀ ਪਈ ਰਾਣੀ ਦੇਖ ਦੇਖ ਰੋਂਦਾ ਉਹ ਪੈਰ ਪੱਟਦਾ ਅਗਾਹਾਂ ਪਰ ਜਾਣਦਾ ਪਛਾਹਾਂ ਰਾਜਾ ਮਾਰਦਾ ਸੀ ਤਾਹਾਂ ਸੰਗ ਛੁੱਟੇ ਨਾਲ ਦਾ ਉਹ ਕੌਣ ਮੇਲ ਦੇ ਵੀ ਲਿਖਿਆ ਜੋ ਪਾਲਦਾ ਪਾਲਣਾ ਮੈਂ ਮੱਥੇ ਦਾ ਜਿਹੜਾ ਮੱਥੇ ਦਾ ਲਿਖਣ ਨੂੰ ਕੌਣ ਮਿਲ ਸਕਦਾ ਕਹਿੰਦਾ ਜੰਗਲ ਹੈ ਭਾਰੀ ਕਿਵੇਂ ਕਰੂਗੀ ਰਾਜ ਮਾਰ ਦੇਣਗੇ ਪਾਲ ਦੀ ਸਹੇਲੀ ਕੋਈ ਹੰਸਾ ਰਾਣੀ ਤਾਨੂੰ ਤੇਲੇ ਕੋਈ ਬੱਚੇ ਨੂੰ ਦੇ ਨਹੀਂ ਲੈ ਕੇ ਰਹਿਣ ਲੱਗੀ ਅਤੇ ਸ਼ਰਾਵਣ ਦਾ ਮਹੀਨਾ ਆ ਗਿਆ ਬੱਚਿਆਂ ਨੇ ਮਾਲ ਛੱਡ ਲਏ ਉਹ ਤੇਲਾਂ ਦੇ ਪੁੱਤ ਨੇ ਵੀ ਮਾਲ ਨਾਲ ਛੱਡ ਲਿਆ ਉਸ ਬੱਚੇ ਨੇ ਆਖਿਆ ਦਹੂ ਨੇ ਵੀ ਅਸੀਂ ਇਹਨਾਂ ਦੇ ਘਰੇ ਰਹਿੰਦੇ ਹਾਂ ਇਹਨਾਂ ਦਾ ਅੰਨ ਪਾਣੀ ਖਾਂਦੇ ਹਾਂ ਅਤੇ ਸਾਡਾ ਮੈਂ ਘਰੇ ਬੈਠਾ ਹੈਗਾ ਮੁੰਡਾ ਮਾਲ ਚਾਰਨ ਜਾਣ ਤੂੰ ਵੀ ਚੱਲ ਇਹਦੇ ਨਾਲ ਤਾਂ ਦਹੂ ਹੈ ਜਿਹੜਾ ਉਹ ਵੀ ਨਾਲ ਜਾਂਦਾ ਹੈ ਬਾਹਰ ਜਾ ਕੇ ਬੱਚੇ ਖੇਡ ਰੱਖ ਲੈਂਦੇ ਹੈ ਅੱਗੇ ਬਾਂਦਰ ਕਿਲਾ ਖੇਡਦੇ ਛੇਤੀ ਮਾਰ ਦੇਣਗੇ ਤਾਂ ਆਪਦੀ ਸਹੇਲੀ ਕੋਲ ਹੰਸਾ ਰਾਣੀ ਤਾਨੂੰ ਤੇਲੇ ਕੋਲ ਬੱਚੇ ਨੂੰ ਦਹੂ ਨੂੰ ਲੈ ਕੇ ਰਹਿਣ ਲੱਗੀ ਨਾਲ ਕਰਦੇ ਜਾਂ ਢੀਂਡਾ ਦੁੱਖ ਖੇਡਦੇ ਉਹ ਦਹੂਰ ਵਾਲਾ ਵੀ ਇਹੋ ਜਿਹੀ ਖੇਡਦੇ ਆਪਾਂ ਫਿਰ ਨਹੀਂ ਨਿਕਲੇ ਆਪਾਂ ਇੱਕ ਬਾਦਸ਼ਾਹੀ ਖੇਡ ਖੇਲੀਏ ਜਿਹੜਾ ਮੈਂ ਤਾਂ ਰਾਜਾ ਬਣਦਾ ਕੋਈ ਠਾਣੇਦਾਰ ਬਣ ਜਾਓ ਕੋਈ ਸਿਪਾਹੀ ਬਣ ਜਾਓ ਕੋਈ ਚਪੜਾਸੀ ਬਣ ਜਾਓ ਕੋਈ ਪਟਵਾਰੀ ਬਣ ਜਾਓ ਕੋਈ ਧਰਵਾਈ ਬਣ ਜਾਓ ਕੋਈ ਜ਼ਿਮੀਂਦਾਰ ਬਣ ਜਾਓ ਇਹ ਮਾਮਲਾ ਗਰਾਹੋ ਮੇਰੇ ਕੋਲ ਲਿਆ ਕੇ ਦੇਵੋ ਜਿਹੜਾ ਨਾਂ ਦੇਊ ਉਹਦੀ ਤਸ਼ੱਦਦ ਕਰਕੇ ਲਿਆਓ ਛੰਦ ਵੀ ਟੇਕ ਆ ਕਰਕੇ ਡਰਾਮਾ ਬਾਦਸ਼ਾਹੀ ਖੇਲਦਾ
ਉਹੀ ਦੇ ਵਿੱਚ ਜਾ ਕੇ ਜ਼ਰੂਰ ਬਾਦਸ਼ਾਹ ਬਣਦਾ ਕਿ ਬਾਦਸ਼ਾਹ ਹੀ ਖੇਲਦਾ ਡਰਾਮਾ ਕਰਕੇ ਲਗਾਉਂਦਾ ਦੇਖਾਂ ਭਲਾ ਕਹਿ उस तेल दा बाल मदिया चारन जा रहे सुनवागा गाना वाला कवत सुनावी थोनू कलाकार ने जांदे नाल बाल के डंगर चारने गाया मदिया दहूद तेल दा कर दे डोला मां बादशाही खेल दा खरूद बादशाह सारे चो बन गया दहूद बादशाह टंगाया तारा फलेल घर दे डरामा बादशाही खेलदा विच बरासी विच थानेदार जी बन विच वड्डे अहलकार जी एक पासे नगशा बना लिया जेलदा घर दे डरामा बादशाही खेलदा बैठने लाइया है किकरिया पैसों की जगह रोड ते ठिकरिया बड़ा दुख हुंदा है वो कम फेलदा घर दे डरामा बादशाही खेलदा गुस्मिया दे विच सभी माया पा लवो जिन्हें सीगे फिर समी अगर आ लवो सारा एक टाइम रेलदा घर दे डरामा बादशाही खेलदा मावले तोरे पुत जी हाड़ महीना गर्मी दी रुप जी पानी आगे सुख जाया खीर तेल दा घर दे डरामा बादशाही खेलदा छेती सर्दियां ते पहुंचदा मत्थे च गेला मारू मैं गलेलदा घर दे डरामा बादशाही खेलदा पंज चार मूं ते मुकियां लगाइया ने ओ टूई पिछे हाथ बन ले छपाइया ने सारेदार नाल तके दे तगेलदा घर दे डरामा बादशाही खेलदा मैं ता तेरे नहीं पड़ दे फरोलदा आन के दहूद नू उलट बोलदा पहला होने ही चढ़ावा चार दिया नरेलदा घर दे डरामा बादशाही खेलदा जिन्ना सी रुद्र सिंह ता दहूद ने कोरणिया ना पिंडा पिंज ता दहूद ने तटदा सी खादा पर शाद तेलदा घर दे डरामा बादशाही खेलदा लत्ता मुकियां दे ना बहुत कुटिया करके ते बेदल पछाह सुटिया मूरे बोले पुत्तरा बहेलदा घर दे डरामा बादशाही खेलदा चक के लियाए लैवदा ना पासा जी हो गया मस्त हासे तो तमासा जी अंग अंग पिया पन्ने लेलदा ओ पन्ने आया लेलदा कर दे डरामा बादशाही खेलदा ओ कर दे डरामा बादशाही खेलदा कर दे डरामा बादशाही खेलदा लत्तां मुक्कियां दे ना बहुत कुटिया ओ बहुत कुटिया करके ते बेदल पछाह सुटिया ओ पछाह सुटिया कटता सी खादा प्रसाद तेलदा ओ कर दे डरामा बादशाही खेलदा कर दे डरामा बादशाही खेलदा चक के ले आए लैंदा ना पासा जी हो गया मस्त हसे तो तमासा जी ओ गया मस्त हसे तो तमासा जी अंग अंग पिया पन्नियां लेलदा ओ कर दे डरामा बादशाही खेलदा कर दे डरामा बादशाही खेलदा रोही विच पौंदा है खरूद बादशाह सारिया च बन गया दहूद बादशाह सीस फंबा टंगिया आकर फलेलदा कर दे डरामा बादशाही खेलदा छावे बैठने नू लाइया है ठिकरियां पैसों की जगह रोड ते ठिकरियां रोड़ा ठिकरियां दे पैसे बना ले पर परचियां दे सन तलवाई मेलदा कर दे ड्रामा बादशाही खेलदा विचे थानेदार बन गया एक सिपाही बन गए जिमीदार बन गए पटवारी बन गया तलवाई बन गए
बाकी वाले भाई बादशाह कहंदा छेती छेती मामला बना के ते टाला दे विच पा के छेती मामला तारो ते सारे जिहड़े जिम्मेदार सीगे उन्हां ने रोड सिकरियां कोले सीगे नक्शा बनाया ना ड्रामा आ लो जी मेरा इन्ना मामला बनदा परचियां वाला दादा तेरे लिए इन्ना तेरे लिए इन्ना ते रोड सिकरियां दे जांदे तेलन का मामले तो रह गया तेलन का पुत जी हार का महीना गर्मी की हिस्सी भी पानी जाके सुक गया खीर देगा वो तेलन का लड़का पासे बैठा थी वह जाके नंबर लार कहते बी तेरे नहीं मामला कुछ है तू भी दे तू मामला कर आके दूरले का राजा उस तार जाना वो ड्रामे च अर्ख मन गया साढ़े करे रहा राजा बने बैठा वाला तारा थोड़ी छेती सर्दियां पाना है और मैं नहीं फिर जानता दहूद कौन है मत्थे च गलेला मारू मैं गलेल का करते ड्रामा बादशाह केड़ा दहूद है केड़ा राजा बने बैठा मैं नहीं जानता पांच चार मूह तो मुक्कियां लगाइया जठानेदार से सिपाही ले गए नंबरदार भी कमा लगेगा पांच चार मूह तो मुक्कियां लगाइया ने धूल पिछे हथ बन ले सिपाहियां ने तो थानेदार धक्के घेलता मुश्किल देनिया ने थानेदार ने माया धक्का चा लगा बादशाह को तू मामला क्यों दबजेगा कोई दहूद के लगा वो कहना मैं तेरे नहीं पढ़ते फरोज का पेरेंट बोलिया मैं तेरे नहीं पढ़ते फरोज का आके दहूद में उल्ट बोलता वो हमें ही चढ़ावा चाड़ दिया नरेल का तेन हमें नरेल लैके असी बता टेक दिए तू साढ़े घरे रोटियां खाना तू रोका फिरता आया तो इतने राजा बने बैठा वो बादशाह इंसान सी फिर बादशाह का लड़का सी तो गल जा गया जी जिन्ना सी रद सिंह का दहूद ने कोरड़िया ना पिंड पिंड का दहूद ने शांति जी आई अज राजे करके मंगाया साढ़े मूहे बोले पुत्र बहेलगा कर दे ड्रामा बादशाही खेलगा पांच चार मूह तो मुखियां मारियां कुत्तिया फाटिया वो लड़का बेदल हो गया तो चक लेंदा लड़किया ने नाल दहूद भी आ गया तो तेलन पुछदी है भाई तुसी सारे उसे तरह आ गए मेरा पुत्र बीमार हो गया की कारण हो गया वो लड़के कहते माई साडा कोई दोष नहीं असी माल चार रहे सी असी इतने किसान के धारण कर ले इन्हें कुछ बोलिया क्या जब थोड़े घर मुंडा रहा इन्हें कुड़ कुड़ के हद करते केस नहीं कर तुम कुट लेंगे तो कहती मेरे रंग कोई नहीं सी ये असी साड़ी छलना के पे असी इन्हों के दिन कटाने हैं ये मेरा खूंदा कुटन वास्ते गया जो ये प्यो का राज खोया गया चाचे तैन उन्होंने सिर मिटाई मुकई ते साडे गरीबा ते ने जोर लाया तेल सी जिहड़ी यार नूं भगी एक दहूद नूं उहदे विआह मंगणे ताईं उहदी मंग ताईं ठोकर मारदी रही तूं साडे मुंडे नूं कुड़दा तेन नहीं चाहुंदा बादशाह मिश्र शहर च मंग लऊंगा तूं उत्थे जा के जोर ला के तेलन ताला मारदी देखा वाला कैसे मार कह माल के माते साडा ना कोई दोष मार मार के गोरड़े किया दहूद बेहोश ओ ऐसे पैने तेलन तरन मार दी काले जेता सौंदी तलवार सार दी ओ कर हराम लून पानी जागते एडा बाली बेगम वे आलिया जागते ओ अभी ताई कई मारे वे नसीबा दे मारे वे नसीबा दे तेरा जोर उत्ते आ गया गरीबा दे रख दिता मेरा काले जात भाग दे एडा बाली बेगम वे आलिया जाग दे खुश लिया है राजी अरवे सरी का ना वड्डे दलेरा लाड़ वे सरी का ना बैठ जा राज पिता दा दो आग दे एडा बाली बेगम वे आलिया जाग दे चलिया जलाया ते करे दलेरिया वे करे दलेरिया शूरमियाला लड़ नासा पन्ने तेरिया ओड़िया में ओ तो बूथड़ी बना के दे एडा बाली बेगम वे आलिया जाग दे ओ लाड़े साडे घरों खांदा रहे हैं रोटियां हमारे पुत्र दे लगाया सोटियां हटेगा तू पूरी इज्जत लोहा के दे एडा बाली बेगम वे आलिया जाग दे ओ करो बारो होया फिर दे मलंग वे फिर दे मलंग वे रूम शाम वे होना है तू सादी मंग वे तू चंगा मार जा जहर खा के दे वे जहर खा के दे
ਐਡਾ ਬਾਲੀ ਬੇਗਮਾ ਵੇ ਆ ਲਿਆ ਜਾਗ ਦੇ ਔਰਤਾਂ ਸਮਾਨ ਇੱਕ ਕੀਤੀ ਗੁੱਤਨੀ ਮੇਰੀ ਤਾਂ ਸਮਝ ਤੂੰ ਪਿਤਾ ਦਾ ਪੁੱਤ ਨੀ ਚਲ ਜਾਏ ਕਿਲਾ ਆਸ ਵਾਸ ਜਾਗ ਦੇ ਐਡਾ ਬਾਲੀ ਬੇਗਮਾ ਵੇ ਆ ਲਿਆ ਜਾਗ ਦੇ ਬਾਦਸ਼ਾਹ ਵੀ ਆਉਂਦਾ ਹੈ ਤੁਸਾਂ ਦੇ ਹੱਕ ਨੂੰ ਵੇ ਤੁਸਾਂ ਦੇ ਹੱਕ ਨੂੰ ਚੱਪਣੀ ਚ ਮਾਰ ਜਾ ਦਬੋ ਕੇ ਨੱਕ ਨੂੰ ਫਿਰੇ ਛਾਤੀ ਨੂੰ ਬਲਾ ਕੇ ਐਡਾ ਬਾਲੀ ਬੇਗਮ ਵੇ ਆ ਲਿਆ ਜਾਗ ਦੇ ਤੀਰਾਂ ਨੇ ਕਲੇਜਾ ਪਾੜ ਖਾਵਾ ਮਾਰ ਮਾਰ ਬੋਲੀਆਂ ਅੰਦਰ ਸਾੜ ਖਾਵਾ ਅਗਵਾਲ ਸਿੰਘ ਅੱਗੇ ਦੱਸ ਗਾਗ ਦੇ ਅੱਗੇ ਦੱਸ ਗਾਗ ਦੇ ਐਡਾ ਬਾਲੀ ਬੇਗਮ ਵੇ ਆ ਲਿਆ ਜਾਗ ਦੇ ਐਸੇ ਭੈੜੇ ਤੇਲੋ ਤਰਾਨੇ ਮਾਰਦੀ ਕਾਲਜੇ ਤਸੌਂਦੀ ਤਲਵਾਰ ਸਾਰਦੀ ਸਾਰਨਾ ਮੈਂ ਲੋਹੇ ਦਾ ਉਹ ਇੱਕ ਗੋਲੀ ਵੀ ਮਾਰਦੀ ਤਲਵਾਰ ਦੀ ਨੋਕ ਕਾਲਜੇ ਚ ਮਾਰਦੀ ਜ਼ਰੂਰ ਦੇ ਕਾਲਜੇ ਤਸੌਂਦੀ ਤਲਵਾਰ ਸਾਰਦੀ ਉੱਥੇ ਛਾਤੀਆਂ ਫੁਲਾ ਕੇ ਫਿਰਦਾ ਅਸੀਂ ਤਾਂ ਅੱਗੇ ਹੀ ਮਾਰੇ ਦੇ ਨਸੀਬਾਂ ਦੇ ਵਿੱਚ ਤੇਰਾ ਦੇ ਉੱਤੇ ਆ ਗਿਆ ਗਰੀਬਾਂ ਦੇ ਰੱਖ ਦਿੱਤਾ ਮੇਰਾ ਕਾਲਜਾ ਤਪਾ ਕੇ ਤੇ ਐਡਾ ਬਲੀ ਦੇ ਦਿੰਦਿਆ ਲੈ ਜਾ ਕੇ ਦੇ ਤੂੰ ਰੋਹੀਆਂ ਦੇ ਵਿੱਚ ਰਾਜਾ ਬਣਦਾ ਫਿਰਦਾ ਗਰੀਬਾਂ ਦੇ ਮੁੰਡੇ ਤੁਰਦਾ ਫਿਰਦਾ ਪੰਗੀ ਪਾਉਂਦਾ ਫਿਰਦਾ ਅਮਰੇ ਪੁੱਤਰ ਦੇ ਲਗਾਈਆਂ ਸੋਟੀਆਂ ਨਾਲੇ ਸਾਡੇ ਘਰੋਂ ਖਾਂਦਾ ਰਿਹਾ ਰੋਟੀਆਂ ਵੇ ਸੁੱਖ ਪਾਇਆ ਦੁੱਧ ਸੱਪ ਨੂੰ ਪਿਲਾ ਕੇ ਤੇ ਸੱਪ ਨੂੰ ਦੁੱਧ ਪਾਉਂਦਾ ਡੰਗ ਮਾਰੂ ਇਹ ਤੂੰ ਸੱਪ ਵਾਲੀ ਗੱਲ ਕਰੀ ਅਸੀਂ ਤੈਨੂੰ ਪਾਲਣਾ ਕਰਦੇ ਤੂੰ ਸਾਡੇ ਡੰਗ ਮਾਰਿਆ ਘਰੋਂ ਬਾਹਰੋਂ ਹੋਇਆ ਫਿਰਦਾ ਮਲੰਗ ਵੇ ਰੂਮ ਸ਼ਾਮ ਆਉਂਦਾ ਹੈ ਤੁਸਾਂ ਦੀ ਮੰਗ ਵੇ ਪਰ ਐਦੂ ਚੰਗਾ ਮਰ ਜਾ ਜ਼ਹਿਰ ਖਾ ਕੇ ਤੇ ਤੇਰੀ ਕਿਉਂ ਜਿਉਂਦਾ ਤੂੰ ਮੰਗਿਆ ਹੋਇਆ ਮਿਸ਼ਰ ਸਾਹਿਬ ਤੇਰੀ ਮੰਗ ਹੈ ਤੂੰ ਬਾਦਸ਼ਾਹ ਹੋਰ ਵਿਆਉਂਦਾ ਤੂੰ ਤਾਂ ਜ਼ਹਿਰ ਖਾ ਕੇ ਮਰ ਜਾ ਉੱਥੇ ਜਾ ਕੇ ਟਾਕਰਾ ਖਾ ਬਾਦਸ਼ਾਹ ਵਿਆਉਂਦਾ ਹੈ ਤੁਸਾਂ ਦੇ ਹੱਕ ਨੂੰ ਵੀ ਚੱਪਣੀ 'ਚ ਮਰ ਜਾ ਡਬੋ ਕੇ ਨੱਕ ਨੂੰ ਐਵੇਂ ਇੱਥੇ ਫਿਰੇ ਛਾਤੀ ਨੂੰ ਫਲਾ ਕੇ ਤੇ ਐਡਾ ਬਲੀ ਬੇਗਮ ਵਿਆਹ ਲੈ ਜਾ ਕੇ ਦੇ ਤਿਲ ਨੇ ਵੀ ਕਿਹਾ ਔਰਤਾਂ ਸਮਾਨ ਇੱਕ ਕੀਤੀ ਗੁੱਤਨੀ ਇੱਕ ਤੇਰੇ ਬਸ ਗੁੱਤੀ ਨੀ ਕਰੀ ਤੂੰ ਹੈ ਜਨਾਨੀ ਹੈ ਸਮਾਨ ਔਰਤਾਂ ਸਮਾਨ ਇੱਕ ਕੀਤੀ ਗੁੱਤਨੀ ਮੇਰੀ ਤਾਂ ਸਮਝ ਤੂੰ ਪਿਤਾ ਦਾ ਪੁੱਤ ਨੀ ਉੱਠ ਜਾ ਕੇ ਲਾਸ ਵਸ ਜਾ ਕੇ ਜੇ ਪਿਓ ਦਾ ਪੁੱਤ ਹੁੰਦਾ ਉਹਨਾਂ ਆ ਕੇ ਸ੍ਰੀ ਕਲਮ ਲੜ ਕੇ ਮਰਦਾ ਭਾਵੇਂ ਮਰ ਜਾਂਦਾ ਉਹ ਆ ਜਾਂਦਾ ਜੀ ਤੇ ਆਹ ਹੁਣ ਉਦੋਂ ਵੀ ਭੈੜੀ ਗੱਲ ਹੈ ਤੇਰੀ ਮੰਗ ਰਹੀ ਵੀ ਹੈ ਤੇਲਣ ਦੇ ਤੀਰਾਂ ਨਿਕਲੇ ਜਾ ਪਾ ਉਹ ਜਿਹੜੇ ਬੋਲ ਸੀ ਨਾ ਬਾਲ ਉਹਨਾਂ ਨੇ ਕਾਲਜਾ ਪਾੜਤਾ ਬਹੁਤ ਦਾ ਛਤਰੀਆ ਪੁੱਤਰ ਸੀ ਬਾਦਸ਼ਾਹ ਦਾ ਲੜਕਾ ਸੀ ਤੇਲਣ ਦੇ ਤੀਰਾਂ ਨੇ ਕਲੇਜਾ ਪਾੜਤਾ ਮਾਰ ਮਾਰ ਬੋਲੀਆਂ ਅੰਦਰ ਸਾੜਤਾ ਬੋਲੀਆਂ ਮਾਰ ਮਾਰ ਕੇ ਬੱਚੇ ਦਾ ਕਾਲਜਾ ਸਾੜਤਾ ਐਸੀ ਠੋਕਰ ਖਾ ਕੇ ਆਪਦੀ ਮਾਂ ਕੋਲ ਆ ਕੇ ਰੋਣ ਲੱਗ ਪਿਆ ਮਾਤਾ ਆਪਦੀ ਮਾਂ ਨੂੰ ਪੁੱਛਦਾ ਸੱਚ ਦੱਸ ਮਾਤਾ ਮੈਂ ਮਿਸ਼ਰ ਸਹਿਰ ਮੰਗਿਆ ਅੰਨ ਪਾਣੀ ਖਾਵਣਾ ਹਰਾਮ ਮੈਨੂੰ ਓਨਾ ਚਿਰ ਪੁੱਜੂਗਾ ਜ਼ਰੂਰ ਪਵਾਂ ਜਾਵਾਂ ਸੂਰੀ ਟੰਗਿਆ ਪਿਤਾ ਦੀ ਨਿਸ਼ਾਨੀ ਕੋਈ ਤੁਸਾਂ ਨੂੰ ਖਬਰ ਹੋਵੇ ਬਿਨਾਂ ਅਸਵਾਰੀ ਤੇ ਦਰਿਆ ਨਹੀਂ ਜਾਣਾ ਲੰਘਿਆ ਬੇਗਮ ਵਿਆਹੂ ਬਗਦਾਦ ਮੈਂ ਸਦਾਉਂ ਫਿਰ ਨਹੀਂ ਮਰ ਜਾਊਂਗੇ ਹਮਾਰੀ ਪਰ ਟੰਗਿਆ ਮਾਤਾ ਮੈਨੂੰ ਤਿਲ ਨੇ ਆਹ ਬਾਤ ਕੀਤੀ ਹੈ ਮਾਰ ਕੇ ਤੇ ਬੋਲ ਕਾਲਜਾ ਸਾੜ ਦਿੱਤਾ ਸੱਚ ਦਾ ਸਮਾਤਾ ਮੈਂ ਮਿਸ਼ਰ ਪਹਿਲਾਂ ਮਾਤਾ ਮੈਨੂੰ ਤਾਂ ਪਤਾ ਨਹੀਂ ਮੈਂ ਛੋਟਾ ਹੁੰਦਾ ਮਿਸ਼ਰ ਸ਼ਹਿਰ 'ਚ ਮੰਗਿਆ ਸੀ ਅਨਸਾ ਦੀ ਤਾਲ ਗਈ ਗਈ ਬੇਟਾ ਤੂੰ ਮੰਗਿਆ ਸੀ ਉਦੋਂ ਆਪਣੇ ਕੋਈ ਰਾਜਧਾਨੀ ਸੀ ਤੇਰੀ ਫੋਟੋ ਗਈ ਸੀ ਮਿਸ਼ਰ ਸ਼ਹਿਰ ਨੇ ਸਯੌਦ ਬਾਦਸ਼ਾਹ ਦੀ ਲੜਕੀ ਜਿਸਕਾ ਨਾਮ ਨੂਰੀਆਨ ਹੈ ਤੂੰ ਸਾਥ ਮੰਗਿਆ ਸੀ ਬੇਗਮ ਦੇ ਸਾਥ ਪਰ ਜਦੋਂ ਤੇਰੇ ਚਾਚਾ ਤਾਇਆ ਨੇ ਰਾਜ ਖੋਲਿਆ ਉਹ ਬਾਦਸ਼ਾਹ ਨੇ ਜਵਾਬ ਦਿੱਤਾ ਵੀ ਉਹ ਤਾਂ ਰੋਂਦੇ ਫਿਰਦੇ ਆ ਤੇ ਮੈਂ ਲੜਕੀ ਕਿਸ ਨੂੰ ਵਿਆਹੂੰ ਆਪਦਾ ਪਿਤਾ ਦੀ ਨਿਸ਼ਾਨੀ ਕੋਈ ਤੁਸਾਂ ਨੂੰ ਖਬਰ ਹੋਵੇ ਮੇਰਾ ਪਿਤਾ ਐਡਾ ਬਲੀ ਸੀ ਕੋਈ ਉਸ ਦੀ ਨਿਸ਼ਾਨੀ ਕੋਈ ਸਵਾਰੀ ਬਿਨਾਂ ਅਸਵਾਰੀ ਤੇ ਦਰਿਆ ਨਹੀਂ ਜਾਣਾ ਲੰਘਿਆ ਬੜੇ ਬੜੇ ਪਹਾੜ ਆਉਣਗੇ ਬੜੇ ਬੜੇ ਮਿਸਰ ਸਾਹਿਬ ਦੇ ਮੇਰੇ ਦਰਿਆ ਆਉਣਗੇ ਸਵਾਰੀ ਬਿਨਾਂ ਤਾਂ ਲੰਘਿਆ ਨਹੀਂ ਜਾਣਾ ਕੋਈ ਹੈ ਪੁਰਾਣੀ ਕਹਿੰਦੀ ਹੈਗਾ ਬੇਟਾ ਕਿਉਂ ਭੋਰੇ ਵਿੱਚ ਵੱਧਾ ਹੈ ਤੁਰੰਗ ਤੇਰੇ ਬਾਪ ਦਾ ਬਾਗ ਦੇ ਅੰਦਰ ਇੱਕ ਭੋਰਾ ਹੈ ਗੁਪਤ ਬੇਟਾ ਉਹਦੇ ਵਿੱਚ ਵੱਧਾ ਹੈ ਤੁਰੰਗ ਤੇਰੇ ਬਾਪ ਦਾ ਵਾਜੂ ਰੂਪ ਹੋ ਕੇ ਵਾਜੂ ਟੀਮ ਦਾ ਆਕਾਸ਼ ਵਿੱਚ ਥੋੜਿਆ ਚਿਰਾਂਜਾ ਵਿਦੇਸ਼ਾਂ ਤਾਂ ਹੀ ਮਾਪਦਾ ਭੁੱਖਾ ਤੇ ਧਿਆਇਆ ਖੜਾ ਤਾਰਿਆ ਗੁਫਾ ਦੇ ਵਿੱਚ ਆਪਾਂ ਨੂੰ ਜਿੱਦਾਂ ਦੁੱਖ ਹੋਇਆ ਉਸ ਦੇ ਸਰਾਪ ਦਾ ਤਨ ਮਨ ਲਾ ਕੇ ਤੂੰ ਦਹੂਤ ਦੀ ਬਣਾਈ ਸ਼ਹਿਰੀ ਰਹਿਣਾ ਨਹੀਂ ਮਸਤ ਤੈਨੂੰ ਡਰ ਤੀ ਨੋਤਾਪ ਦਾ ਬੇਟਾ ਆਪਣੇ ਬਾਗ ਦੇ ਅੰਦਰ ਇੱਕ ਭੋਰਾ ਹੈ ਉਸ ਭੋਰੇ ਦੇ ਵਿੱਚ ਤੇਰੇ ਪਿਤਾ ਨੇ ਦੁਲ ਦੁਲ ਘੋੜਾ ਤੇ ਨਾਲ ਘੜਵਾਲ
उस घोड़े बंद करके उन्होंने जिंदा लाया। उन्होंने हुक्म यह है कि मेरा घोड़ा कढ़वा, मेरा पुत्र जरा दबू जी तो जवान हो गया उसनू दे, होर नू घोड़ा ना दे दी। यह उसका बेटा उसके मिट्टी का ढेर बज गया बाग के, उसका घोड़ा भी रुक गया, जरूर तेरे पिता की सवारी उस घोड़े है। माता जी मैं घोड़ा बार नंगा कर ला खोला मैंने सवारी मिल गई। बेटा इन्नी मेहनत तेरे को कदों हुई, तू बच्चा उस टिब्बा बज गया घोड़े उत्ते ढेर सन पारे, एडी इन्नी माटी कौन खलारे, चक चक मिट्टी बालका हम्भया, बच्चा देख अर्श है कंबिया, दुखी होया बच्चा मिट्टी चक चक के परे ले जाता है, अर्श कंब गया भी ये टिब्बा एडा कदों इन्हें घोड़ा नंगा होया, कदों इन्हें सवारी दिखाई। कल्या खुदा करीम ने फरिश्ता सूरत गायब नहीं है दिसता, अल्लाह पाक ने या खुदा ने या रब ने फरिश्ता कल्या कहा भी ये बच्चा दुखी है, ये कोई घोड़ा ही नंगा होना, यह बोली का मारिया है, जा बरोड़े का रूप धार के वह टिब्बा हूई दे मूहों। कल्या खुदा करीम ने फरिश्ता सूरत गायब नहीं है दिसता, उन्हें माटी सभी उड़ाई इन्हें गुफा नजर है आई। वो फरिश्ते ने मिट्टी हुई थी बरोड़े का रूप धार के इन्हें गुफा नजर आई, कुंजियां पईयां एक है आला लग्या जबरदस्त बड़ा ताला, एक काले दे विच कुंजियां पईयां पर ताला माना जिंदा उसनू बड़ा एक जबर लग्या। जल्दी नाल दबूत ने खोलिया अंदरों सी कढ़वाली बोलिया, दबूत ने जिंदा खोलिया अंदरों कढ़वाली की आवाज आई, वह कौन है बई किने बार खोलिया, खोलिया राज मरन का खड़का मैं हाँ शाह जनेज का लड़का। दूर कहना भी मैनू मरण का भी खड़का है, मेरा राज पाक हो है गया, मैं शाह जनेज का लड़का, मेरा पिता कालवस होया मैं हाँ तुमरी शरण खड़ोया। वो कड़वाल जी ने तेनों इतने ताड़िया घोड़े ने तेन रास्त पानी दी सी, वह मेरा पिता मर गया तो मैं सरीकों ने मेरा खोलिया राज, मैं मेरी माता तो मैं मंगते फिरने हैं, एक तेल ने मैं तराना मारिया, मेरी किसी मदद करो, मैं घोड़ा दो मैं मिश्र शहर में जाने फिर। तो कड़वाल कहना होर हूँ तो किसी ने हुक्म नहीं सी, पर जे तू शाह जनेज का लड़का है जा घोड़ा लै जा, कड़वाली भी निकल आया घोड़ा लिया जिसका नाम दुलदुल है। तो उस दबूद ने लिया के उन्होंने न्यारियां चारियां पानी पिलाया, घोड़ा घोड़े के अंदर बड़ा उदास सी, तो हम घोड़ा खुश हो गए। दबूद नूं दसदा है वो पहला का मैं तेनों आपकी बंसावली दसा, मेरे कितने भरा है, मेरिया कितनिया भैन है, केड़ा मेरा पिता है, फिर तू कढ लिया मेरा नाम की है, मेरे उत्ते चली मैं तेनों मिश्र शहर के लैके चलो। घोड़ा आपकी बंसावली दबूद नूं दसदा, देखा भला कैसे पिता हमारा मर गया कवर स्थान बजूदा, कोड़ा लेने आ गया मेरा नाम दबूदा, कोड़ा सीते आया खड़ा मुख अड के पोड़े विचों ले गया दहूद कट के, मुख कमाया जो टुटिया मैं फुल है सिंधू का पुत्र नाम दुल दुल है, पानी नू पलाया चारियां ने हारियां चढ़ के तू वेख मारी जुआ डारियां, फर्क जी खड़े दे बोल है सिंधू का पुत्र नाम दुल दुल है, तेरे पिता मुरे कोई रिहाया की ना रिहाया की ना, ओ कपड़ा रूई दा बद्दा सी फरा की ना, खाना चला के बारे मारिया जुल है सिंधू दा पुत्र नाम दुल दुल है, की बक्की तो मैं जानो पैना मेरिया पजन मदान चले आना नेरिया, ताई जान दा जहान कुल है सिंधु दा पुत्र नाम दुल दुल है, एक बुल बुल मेरा पाई है बली ओले उत्ते चाड़े देन हजरत अली, खाता है मनुख ओनू दित्ती खुल है सिंधु दा पुत्र नाम दुल दुल है, चलना पृथ्वी ते रेस हेठा है हाँ जी रेस हेठा है, एक साडा भाई दशमेश हेठा है उस ते हम शारा शतर चुल है सिंधु दा पुत्र नाम दुल दुल है, उसका मुकाबला करे ना डाक है गौस पाक पीर हेठा बोर राक है, होर
कोई बाजी उस देना तुल है सिंधू दा पुत्र नाम दुल दुल है हमारा जो पिता है स्वेत रंग दा सूरज नू लेके ब्रह्मंड लंघदा सफर ताई उल उल है सिंधू दा पुत्र नाम दुल दुल है अरक नंदन है कसव पोतरा ओ कसव पोतरा नानकिया चो विश्वकर्मा दा दोतरा साडा परिवार वेग दानी मुल है सिंधू दा पुत्र नाम दुल दुल है वीर चंदा मैं भी पुत्र विपास दा छेती चल सैर करिए आकाश दा महाराजा तू पैर दा लगा दी टुल है जी ओ लगा दी टुल है सिंधू दा पुत्र नाम दुल दुल है सिंधु दा पुत्र सिंध नाम है समुद्र दा समुद्र दे विचों कड़ा रतन निकलिया उच्च सरवा कोड़ा मुसलमानी मारदे नहीं दसे उच्च सरवा कोड़ा जिस दे सत नूं स्वैत रंग दा उस दे के लड़के मेरा नाम दुल दुल है सिंधु दा पुत्र नाम दुल दुल है कक्की बक्की दोवें जानो भैणा मेरियां दो साड़ियां भैणा तीन भी कह दे कौंस पाक भी सा नीली भी लिखी है घोड़ी नीली भी है पर ओ ज्यादा रसूल को बुर्राक लेंदे रसूल हेठा है बुर्राक नीला ओ पींदा ना वाजू जदों जांदा आकाश नूं परसां नूं अरशां नूं ओ कहिंदा बक्की बक्की दोवें जानो पैणा मेरियां भजन मैदान च लियाउण नेरियां उन्हां ताईं जाणदा जहान कुर लजदी कक्की है लाला पी बैठा है बक्की निर्जेड़ कक्की बक्की दोवें जानो पैणा मेरियां ਉਹ ਭੱਜਣ ਮੈਦਾਨ ਚ ਲਿਆਉਣ ਨੇਰੀਆਂ ਉਹਨਾਂ ਤਾਂ ਹੀ ਜਾਣਦਾ ਜਹਾਨ ਕੁੱਲ ਹੈ ਸਿੰਧੂ ਦਾ ਪੁੱਤਰ ਨਾਮ ਦੁੱਲ ਦੁੱਲ ਹੈ ਸਮੁੰਦਰ ਦੇ ਜਿਹੜਾ ਘੋੜਾ ਲਿਖਿਆ ਸੀ ਉਹਦੇ ਮੁੰਡੇ ਹੈ ਇੱਕ ਬੁੱਲ ਬੁੱਲ ਸਾਡਾ ਭਾਈ ਹੈ ਬਲੀ ਉਹਦੇ ਉੱਤੇ ਚੜ੍ਹਦੇ ਨੇ ਹਜ਼ਰਤ ਲਈ ਹਜ਼ਰਤ ਕਹਿੰਦੇ ਉਹਨੂੰ ਸ਼ਾਹ ਜੀ ਅਗਰ ਉਹਦਾ ਨਾਮ ਬੁੱਲ ਬੁੱਲ ਹੈ ਉਹ ਖਾਮ ਦਾ ਮਨੁੱਖ ਉਹਨੂੰ ਦਿੱਤੀ ਖੁੱਲ ਹੈ ਜਿਹਦੇ ਜੰਗ ਕਰਦਾ ਨਾ ਸ਼ਾਹ ਜੀ ਫਕੀਰ ਜੀ ਉਹਦਾ ਜਿਹੜਾ ਬੁੱਲ ਬੁੱਲ ਹੈ ਉਹ ਹਰੜ ਦੀ ਤਰ੍ਹਾਂ ਬੰਦੇ ਚਬਾਉਂਦਾ ਕੁਛ ਫਕੀਰ ਮਾਰਦਾ ਕੁਛ ਘੋੜਾ ਵੀ ਮਾਰਦਾ ਉਹਨੂੰ ਬੰਦੇ ਮਾਰਦਾ ਉਹਨੂੰ ਖੁੱਲ ਦਿੱਤੀ ਹੈ ਫਿਰ ਕਹਿੰਦਾ ਚੱਲਦਾ ਪ੍ਰਿਥਵੀ ਤੇ ਰੇਸ ਹੇਠਾਂ ਹੈ ਇੱਕ ਸਾਡਾ ਭਾਈ ਦਸ਼ਮੇਸ਼ ਹੇਠਾਂ ਇੱਕ ਸਾਡਾ ਭਰਾ ਕਿ ਪ੍ਰਿਥਵੀ ਤੇ ਗੁਰੂ ਦਸਵੇਂ ਪਾਤਸ਼ਾਹ ਹੇਠਾਂ ਵੀ ਹੈ ਉਸ ਤੇ ਰੋਜ਼ਾਨਾ ਰਿਹਾ ਛਤਰ ਝੁੱਲ ਹੈ ਸਿੰਧੂ ਦਾ ਪੁੱਤਰ ਨਾਮ ਦੁੱਲ ਦੁੱਲ ਹੈ ਉਸ ਦਾ ਮੁਕਾਬਲਾ ਕਰੇ ਨਾ ਡਾਕ ਹੈ ਗਾਉਂਸ ਦਾ ਪੀਰ ਹੇਠਾਂ ਬੁੱਲ ਰਾਤ ਹੈ ਹੋਰ ਕੋਈ ਤਾਜੀ ਉਸ ਦੇ ਨਾ ਤੁਲ ਹੈ ਹੋਰ ਤਾਜੀ ਮਾਨੋ ਕੋੜਾ ਉਹਦੇ ਮੁਕਾਬਲੇ ਚ ਨਹੀਂ ਇੱਕ ਸਾਡਾ ਭਰਾ ਹੋਰ ਹੈ ਉਹ ਕਿਹੜਾ ਹੈ ਉਹ ਗੁੱਗੇ ਜਹਿਰ ਪੀਰ ਹੇਠਾਂ ਸੱਤ ਬਣਾਉਣੇ ਨਾ ਆਪਾਂ ਉਹ ਗੁੱਗੇ ਜਹਿਰ ਪੀਠ ਹੈ ਇੱਕ ਸ਼ਾਹ ਜੀ ਹੇਠਾਂ ਮੇਰਾ ਨਾਮ ਦੁਲਦੁਲ ਹੈ ਇੱਕ ਦਾਮੇ ਪਾਤਸ਼ਾਹ ਹੇਠਾਂ ਕੱਕੀ ਬੱਕੀ ਨੀਲੀ ਤਿੰਨ ਸਾਡੀਆਂ ਭੈਣਾਂ ਸੱਤ ਹੋ ਗਏ ਸੱਤ ਅਸੀਂ ਅਰਸ਼ਾਂ ਤੋਂ ਉਤਰੇ ਹਾਂ ਹਮਰਾ ਜੋ ਪਿਤਾ ਹੈ ਸਵੈਤ ਰੰਗ ਦਾ ਸੂਰਜ ਨੂੰ ਲੈ ਕੇ ਬ੍ਰਹਿਮੰਡ ਲੰਘਦਾ ਜਿਹੜਾ ਸਾਡਾ ਪਿਤਾ ਹੈ ਸਵੈਤ ਰੰਗ ਦਾ ਚਿੱਟੇ ਦਾ ਉਹ ਰਤਨ ਨਿਕਲੇ ਨਾ ਸ਼ਮਦਰ ਜੋ ਪਹਿਲਾ ਰਤਨ ਤੋਂ ਨਿਕਲਿਆ ਕਾਮ ਧੈਨ ਗਊ ਪਹਿਲੋਂ ਹਲਾ ਹਲ ਨਿਕਲੀ ਹਲਾ ਹਲ ਦੇ ਮਗਰੋਂ ਫਿਰ ਕਾਮ ਧੈਨ ਗਊ ਨਿਕਲੀ ਕਾਮ ਧੈਨ ਦੇ ਮਗਰੋਂ ਫਿਰ ਐਰਾ ਪਤ ਹਸਤੀ ਨਿਕਲਿਆ ਫਿਰ ਮਣੀ ਨਿਕਲੀ ਫਿਰ ਰੰਭਾ ਨਿਕਲੀ ਫਿਰ ਲਕਸ਼ਮੀ ਨਿਕਲੀ ਫਿਰ ਬਾਰਨੀ ਨਿਕਲੀ ਚੰਦਰਮਾ ਨਿਕਲਿਆ ਤਨਸ਼ ਨਿਕਲਿਆ ਤੇ ਉੱਚ ਸਰਵਾ ਘੋੜਾ ਨਿਕਲਿਆ ਪ੍ਰੰਗ ਪ੍ਰੰਗ ਨਾ ਘੋੜੇ ਦਾ ਉਹ ਆਹਦਾ ਸੂਰਜ ਨੂੰ ਲੈ ਕੇ ਬ੍ਰਹਿਮੰਡ ਲੰਘਦਾ ਵੇਖ ਲਾ ਪ੍ਰਾਤਾ ਕਾਲ ਉਹ ਸੂਰਜ ਦੇ ਰੱਥ ਮੂਹਰੇ ਲੱਗਿਆ ਸਾਰਾ ਬ੍ਰਹਿਮੰਡ ਲੰਘ ਜਾਂਦਾ ਜਿਹਦੇ ਅਸੀਂ ਮੁੰਡੇ ਹੈ ਅਰਕ ਨੰਦਨ ਹੈ ਕਸ਼ਵ ਪੋਤਰਾ ਅਰਕ ਨਾਮ ਸੂਰਜ ਦਾ ਅਰਕ ਦਾ ਨੰਦਨ ਹੈ ਸੂਰਜ ਦਾ ਪੁੱਤਰਾ ਉਹ ਘੋੜਾ ਜਿਹੜੀ ਵਿਸ਼ਕਰਮਾ ਦੀ ਲੜਕੀ ਸੀ ਜਿਸਕਾ ਨਾਮ ਸਵਰਨਾ ਸੀ ਉਹਦੇ ਵੀਰ ਚ ਗਿਰਿਆ ਸੂਰਜ ਦਾ ਤਾਂ ਉਸਦੇ ਪੇਟੋਂ ਘੋੜਾ ਹੋਇਆ ਕੋਈ ਦਾ ਸਰੂਪ ਪਾਰਿਆ ਉਹਨਾਂ ਨੇ ਤਾਂ ਘੋੜੇ ਦਾ ਸਰੂਪ ਵੀ ਸੂਰਜ ਨੇ ਪਾਰਿਆ ਤਾਂ ਉਹ ਲੜਕਾ ਅਰਕ ਨੰਦਨ ਅਰਕ ਨਾਮ ਸੂਰਜ ਦਾ ਨੰਦਨ ਨਾਮ ਹੈ ਲੜਕੇ ਦਾ ਅਰਕ ਨੰਦਨ ਹੈ ਕਸ਼ਵ ਪੋਤਰਾ ਸਾਡਾ ਜਿਹੜਾ ਪਿਓ ਆ ਅਰਕ ਸੂਰਜ ਦਾ ਪੁੱਤਰ ਹੈ ਤੇ ਕਸ਼ਵ ਦਾ ਪੋਤਰਾ ਕਸ਼ਵ ਦਾ ਸੂਰਜ ਹੈ ਅਰਕ ਨੰਦਨ ਹੈ ਕਸ਼ਵ ਪੋਤਰਾ ਪਰ ਨਾਨਕਿਆਂ ਚ ਵਿਸ਼ਕਰਮਾ ਦਾ ਪੋਤਰਾ ਤੂੰ ਵਿਸ਼ਕਰਮਾ ਕੇ ਉਸਦਾ ਨਾਨਾ ਲੱਗਦਾ ਹੈ ਪ੍ਰਵਾਹ ਵਸੂ ਅੱਠ ਵਸੂ ਪਹਿਲੇ ਕਰੇ ਨਾ ਤਿਆਰ ਸਵਰਗ ਦੇ ਵਿੱਚ ਬ੍ਰਹਮਾ ਜੀ ਨੇ ਅੱਠ ਵਸੂ ਤਿਆਰ ਕਰੇ ਪ੍ਰਵਾਹ ਵਸੂ ਪ੍ਰਭਾ ਵਸੂ ਦਾ ਵਿਸ਼ਕਰਮਾ ਹੋਇਆ ਤਾਂ ਉਸ ਵਿਸ਼ਕਰਮਾ ਦਾ ਜਿਹੜਾ ਸਾਡਾ ਪਿਓ ਦੋਤਾ
ਵੀਰ ਚੰਦਾ ਮੈਂ ਵੀ ਪੋਤਰਾ ਵਿਪਾਸ ਦਾ ਛੇਤੀ ਚੜ ਸੈਰ ਕਰੀਏ ਆਕਾਸ਼ ਦਾ ਉਹ ਮਾੜਾ ਜਾ ਤੂੰ ਪੈਰ ਦਾ ਲਗਾ ਦੀ ਟੁੱਲ ਹੈ ਸਿੰਧੂ ਦਾ ਪੁੱਤਰ ਨਾਮ ਗੁਲਦੁਲ ਹੈ ਚੱਲ ਮੇਰੇ ਤੇ ਮਾੜਾ ਜਾ ਪੈਰ ਦਾ ਟੁੱਲਾ ਮੈਂ ਤੈਨੂੰ ਆਕਾਸ਼ ਦੇ ਵਿੱਚ ਲੈ ਕੇ ਜਿੱਥੇ ਕਹਾਂ ਉੱਥੇ ਚੱਲਾਂ ਤਾਂ ਹੰਸਾਂ ਜਦੋਂ ਘੋੜਾ ਲੈ ਆ ਚਾਰ ਸਪੇਰੇ ਹੋਰ ਵੀ ਮਨੁੱਖ ਫਿਰਦੇ ਲੜਕਾ ਬੜਾ ਸਾਰਤਾ ਬੋਲੀ ਮਾਰ ਕੇ ਬੇਟਾ ਉਹ ਤਾਂ ਜੰਗਲ ਹੈ ਤੂੰ ਅਕੇਲਾ ਹੈ ਬੱਚਾ ਹੈ ਕੈਸੇ ਜਾਵੇਂਗਾ ਉੱਥੇ ਬੜੇ ਬੜੇ ਆ ਜੇ ਵੀ ਬੜੇ ਸ਼ੂਰਵੀਰ ਬਾਦਸ਼ਾਹ ਦੀ ਜਾਨ ਆਉਣੀ ਹੈ ਉਹ ਬਾਦਸ਼ਾਹ ਬੜਾ ਸ਼ੂਰਵੀਰ ਹੈ ਬੜੀਆਂ ਉਹਨਾਂ ਕੋਲ ਫੌਜਾਂ ਪਲਟਣਾ ਹੈ ਪਰ ਐਂ ਕਰ ਜੇ ਤੂੰ ਨਹੀਂ ਰੁਕਦਾ ਤੇਰੇ ਪਿਓ ਦਾ ਯਾਰ ਸ਼ਾਹ ਅਲੀ ਫਕੀਰ ਅਬੂ ਦੀ ਪਹਾੜੀ 'ਤੇ ਰਹਿੰਦਾ ਬੇਟਾ ਤੂੰ ਉਸ ਕੋਲੇ ਜਾਈ ਉਹਨੂੰ ਨਾਲ ਜਾਏ ਬਿਨਾਂ ਜਾਣੀ ਉਹ ਤੁਹਾਡਾ ਕਾਰਜ ਕਰ ਸਕਦਾ ਤੇ ਇਕੱਲੇ ਤੋਂ ਬੇਗਨੀ ਵਿਆਹੀ ਜਾਣੀ ਤਾਂ ਹੰਸਾਂ ਘੋੜੇ ਨੂੰ ਪੇੜੇ ਚਾੜਦੀ ਹੈ ਉਹਨੂੰ ਥਾਪੀਆਂ ਦਿੰਦੀ ਹੈ ਚਾਰ ਸਵੇਰੇ ਆਪਦੇ ਬੱਚੇ ਨੂੰ ਥਾਪੀ ਨਹੀਂ ਆਇਆ ਘੋੜੇ ਤੂੰ ਮੇਰੇ ਪਤੀ ਹੇਠਾਂ ਰਿਹਾ ਮੇਰੇ ਬੱਚੇ ਨੂੰ ਕਿਤੇ ਹਾਰ ਨਾ ਲਿਆ ਕੇ ਦੇਦੀ ਬੇਟਾ ਸਾਰੀ ਫਕੀਰ ਕੋਲ ਜਾਈ ਉਹਨੂੰ ਨਾਲ ਲੈ ਬਣਾ ਜਾਈ ਲੈ ਕਾਨ ਸਾਹਿਬ ਦੇ ਪੁੱਤ ਨੂੰ ਸਮਝਾ ਰਹੀ ਹੈ ਦੇਖਾ ਭਲਾ ਕਹਿ ਸਮਝਾ ਬੇੜੇ ਜਾ ਰਹੇ ਲੱਗੀ ਥਾਪੀਆਂ ਦੇਣਾ ਸਿੰਧੂ ਸੁਤ ਮੈਂ ਤੁਸਾਂ ਦੇ ਹੈ ਚਰਨਾ ਦੀ ਰਹਿਣਾ ਬੀਬੀ ਫਾਤਮਾ ਦੀ ਦੇਖ ਪਈ ਆ ਵਿਸਰੀ ਮੈਂ ਇਕਲਾ ਉਹਨਾਂ ਕਰੀ ਵੀ ਮੁੱਖ ਵਿੱਚ ਪਾਉਂਦੀ ਲੈ ਜੀਆਂ ਤੇ ਮਿਸ਼ਰੀ ਪਾਸ ਪੁੱਤ ਦੇ ਖੜੀ ਵੀ ਉਹ ਦਮ ਕੇ ਸਰੀਰ ਬੇਟਾ ਰੱਖੀ ਆਪ ਦਾ ਉਹ ਸਾਗਨਾ ਮਨਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਉਹਦੇ ਕੋਲੇ ਜਾਈ ਤੂੰ ਉਹਦੇ ਕੋਲੇ ਬਹੁਤ ਰਿੱਧੀਆਂ ਤੇ ਸਿੱਧੀਆਂ ਸ਼ੂਰਮਿਆਂ ਚ ਮਾਨੀ ਦਾ ਪੈਰਾਂ ਹੇਠਾਂ ਲੈ ਕੇ ਬਹੁਤ ਲਾਸ਼ਾਂ ਮਿੱਦੀਆਂ ਖਿਤਾਬ ਪਹਿਲਵਾਨੀ ਦਾ ਹਰ ਵੇਲੇ ਨਾਮ ਜੀ ਖਦਾ ਦਾ ਜਾਪਦਾ ਉਹ ਪੈਰੀ ਹੱਥ ਲਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਉਹਦੇ ਕੋਲੇ ਜਾਈ ਤੂੰ ਚੀਜ਼ਾਂ ਅਸਰਾਰ ਉਹਦੇ ਕੋਲ ਡਰਦੀਆਂ ਪ੍ਰੇਤ ਕਹਿਣਾ ਮੰਨਦੇ ਸੂਤਾਂ ਦੇ ਚਿਹੜੇ ਲਮੂਰੇ ਨਾਚ ਕਰਦੀਆਂ ਵਿੱਚ ਰਹਿੰਦਾ ਬੰਨਦੇ ਉਹ ਜਾਗ ਕੇ ਵੀ ਮੈਂ ਵੀ ਪਾ ਰਹੀਆਂ ਹਾਂ ਪਾਪ ਦਾ ਹੋਏ ਪੁੱਲ ਬਖਸ਼ਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਹੋਏ ਉਹਦੇ ਕੋਲੇ ਜਾਈ ਤੂੰ ਉਹ ਲਗਾ ਛਡਾ ਦੇ ਉਹ ਸੁੱਕੇ ਵੇ ਖੁੱਲਾ ਤੋਂ ਜਾਦੂ ਦਿੰਦਾ ਗੇਰ ਹੈ ਆਮਦਾ ਨਾ ਸੂਤੇ ਉਹ ਗਿੱਦੜ ਚੁੰਡਾ ਤੋਂ ਤੇ ਬਵਾਰ ਸ਼ੇਰ ਹੈ ਸਤੀਰ ਡੰਗ ਜੈਰੀ ਸਾਪ ਦਾ ਹੋਏ ਯਾਰ ਜਾ ਸੁਣਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਉਹਦੇ ਕੋਲੇ ਜਾਈ ਤੂੰ ਬੜੇ ਬੜੇ ਤਾਨੂੰ ਉਸ ਦੀ ਮਦਦ ਹੈ ਯੋ ਆਕਾਸ ਚੋਟੀਆਂ ਜਿਹੜਾ ਮੂਰੇ ਅੱਜ ਕਰਦੇ ਬਦਤ ਹੈ ਦੇਖਣਾ ਦੇ ਬੋਟੀਆਂ ਉਹਦੇ ਕੋਲੇ ਤੀਰ ਮੈਂ ਸਰਾਪ ਦਾ ਹੋਏ ਜਾ ਦੇ ਨਾ ਯਕਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਉਹਦੇ ਕੋਲੇ ਜਾਈ ਤੂੰ ਮੱਖੀ ਬਹਿਣ ਦਿੰਦਾ ਨਾ ਫਕੀਰ ਨੱਕ ਤੇ ਬੜੀ ਬੜੇ ਕਿਸ਼ਾਨ ਹੈ ਚੌਦਾਈ ਤਬਕ ਤੁਨੀ ਤਾਈ ਚੱਕ ਤੇ ਐਸਾ ਬਲਵਾਨ ਹੈ ਉਹ ਹਰ ਮੇਰੇ ਨਾਮ ਜੀਖਦਾ ਦਾ ਜਾਪਦਾ ਉਹ ਪੈਰੀ ਹੱਥ ਲਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਉਹਦੇ ਕੋਲੇ ਜਾਈ ਤੂੰ ਆਦਮੀ ਬਹੁਤ ਕੋਲੇ ਦੇ ਸ਼ਪੇਰੇ ਹੈ ਮਾਤਾ ਫਿਰੇ ਘੁੰਮਦੀ ਬੰਨ ਤੇ ਗਹੂਦ ਦੇ ਸਨੇਰੀ ਸੇਰੇ ਹੈ ਨਾਲੇ ਮੁੱਖ ਚੁੰਮਦੀ ਉਹ ਚੰਦੀ ਹੈ ਮਸਤ ਕੈਸੇ ਮਾਰ ਲਾਪਦਾ ਵਰਾਗ ਨਾਲ ਗਾਈ ਤੂੰ ਵਰਾਗ ਨਾਲ ਗਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਉਹਦੇ ਕੋਲੇ ਜਾਈ ਤੂੰ ਬੀਬੀ ਫਾਤਮਾ ਦੀ ਦੇਗ ਪਈ ਹੈ ਵਿਸਰੀ ਬੀਬੀ ਫਾਤਮਾ ਸ਼ਾਹ ਜੀ ਦੇ ਕਰੇ ਸੀ ਰਸੂਲ ਦੀ ਲੜਕੀ ਉਹਦੀਆਂ ਵੀ ਆਪਾਂ ਤਾਂ ਦੇਗਾਂ ਭੁੱਲ ਗਏ ਜੈਸੇ ਆਪਣੇ ਹਿੰਦੂਆਂ 'ਚ ਦੁਰਗਾ ਮੰਨੀ ਗਈ ਹੈ ਮੁਸਲਮਾਨਾਂ ਦੇ ਮਾਰਗ 'ਚ ਵੈਸੇ ਬੀਬੀ ਫਾਤਮਾ ਮੰਨੀ ਗਈ ਬੀਬੀ ਫਾਤਮਾ ਦੀ ਦੇਗ ਪਈ ਹੈ ਵਿਸਰੀ ਮੈਂ ਕਲਾਉ ਨਾ ਕੜੀ ਮੁੱਖ ਵਿੱਚ ਪਾਉਂਦੀ ਲੈਚੀਆਂ ਤੇ ਮਿਸ਼ਰੀ ਪਾਸ ਪੁੱਤ ਦੇ ਖੜੀ ਵੇ ਸਾਂਭ ਕੇ ਸਰੀਰ ਬੇਟਾ ਰੱਖੀ ਆਪ ਦਾ ਆਦਮ ਮਨਾਈ ਤੂੰ ਸ਼ਾਹ ਅਲੀ ਫਕੀਰ ਯਾਰ ਤੇਰੇ ਬਾਪ ਦਾ ਉਹਦੇ ਕੋਲੇ ਜਾਈ ਤੂੰ ਉਹਦੇ ਕੋਲੇ ਬਹੁਤ ਰਿੱਧੀਆਂ ਤੇ ਸਿੱਧੀਆਂ ਨਾਲੇ ਸਿੱਧੀਆਂ ਨਾਲੇ ਰਿੱਧੀਆਂ ਉਹਦੇ ਕੋਲੇ ਬਹੁਤ ਰਿੱਧੀਆਂ ਤੇ ਸਿੱਧੀਆਂ ਸ਼ੂਰੀਆਂ ਚ ਮਾਨੀ ਦਾ ਪੈਰਾਂ ਹੇਠਾਂ ਲੈ ਕੇ ਬਹੁਤ ਲਾਸ਼ਾਂ ਮਿੱਧੀਆਂ ਖਤਾਬ ਭਲਵਾਨੀ ਦਾ ਉਹਨੇ ਬੜੇ ਬੜੇ ਜੰਗ ਚ ਲਾਸ਼ਾਂ ਸ਼ੂਰੀਆਂ ਦੀਆਂ ਲੱਕੜੀਆਂ ਪਹਿਲਵਾਨ ਵੀ ਬੜਾ ਉਹਦੇ ਜੈਸਾ ਮੰਨ ਲਿਆ ਮੁਸਲਮਾਨ ਐਲੀ ਐਲੀ ਕਰਕੇ ਚੜ੍ਹਦੇ ਨਾ ਉਹ ਸ਼ਾਇਰੀ ਦਾ ਨਾਮ ਹੀ ਸੀ ਚੀਜ਼ਾਂ ਸਰਾਰ ਉਹਦੇ ਕੋਲੋਂ ਡਰਦੀਆਂ ਪ੍ਰੇਤ ਕਹਿਣਾ ਮੰਨਦੇ ਭੂਤਾਂ ਦੇ ਚਲੇਲਾ ਮੂਹਰੇ ਨਾਚ ਕਰਦੀਆਂ ਵਿੱਚ ਰਹਿੰਦਾ ਬਣਦੇ ਐਸਾ ਅਨੁਸ਼ਟਾਨੀ ਹੈ
भूत प्रेत पिशाचड़ियां सब उसके बस करे जो हुक्म दे दे तबाही कर दे पृथ्वी की लगरा छड़ा दे सुके वे खुंडा तो जादू दिंदा गेर है ऐसा जादू गिरा सुके खुंड हरे कर दे लगरा छड़ा दे सुके वे खुंडा तो जादू दिंदा गेर है आमदा ना सूतो गिदड़ झुंडा तो बबर शेर है शेरे खुदा शायरी फकीर आज वे गिदड़ा के झुंड छोटिया छोटिया लड़ाइया वो की मुकाबले कर लेंगे मक्खी बहन दिंदा ना फकीर नक तो बड़ी मरक शान है चौदह ही तबक धुनी ताई चकते ऐसा बलवान है खुदा ने परखण के करने रूई के गोले च चौदह लोगों का चौदह तबकों का मुसलमान तब कहते पार पा लिया फकीर जी जरा आते घोड़े के उ रूई का